أعوذ بالله من الشيطان الرجيم بسم الله الرحمن الرحيم شروع اللہ کے نام سے جو بڑا مہربان نہایت رحم والا ہے۔ الحمد للہ والسلام علی عباده الذین اصطفى رب اشرح لي صدری رب اشرح لي صدری ویسر لي امری واحلل عقدۃ من لسانی یفقهوا قولی رب زدنی علما رب زدنی علما اللهم صل على محمد وعلى آل محمد كما تحب أعوذ بالله السميع العليم من الشيطان الرجيم لو أن أهل القرى آمنوا واتقوا لفتحنا عليهم بركات من السماء والأرض امر محبوب پیغمبر جناب محمد صلی اللہ علیہ وسلم اگر بستیاں والے تے شہراں والے ساڈے تے ایمان لے کے آ جان تے ساڈے کولوں ڈر جان اسی انہاں دے اُتے زمین تے اسمان دیاں برکتاں دے دروازے کھول دئیے۔ ہر قسم دی حمد و سلام اللہ رب الرحمن واسطے، بے شمار انگنت درود و سلام سید الاولین والآخرین امام الانبیاء خطیب الانبیاء حضرت محمد رسول اللہ سب قیدی صلی اللہ علیہ وآلہ وسلم دی ذات گرامی تے۔ دوستو بزرگو بھائیو، اس مالک دا بے حد شکر ہے جس مالک نے اس گئے گزرے دور دے اندر سانوں اپنے گھر چوں بیٹھنے دی توفیق دیتی ہے، اللہ دا قرآن سنن دی توفیق دیتی ہے، مدینے والے دا فرمان سنن دی توفیق دیتی ہے۔ دعا کرو اللہ ساڈا ایتھے بیٹھنا اپنی بارگاہ دے اندر قبول و منظور فرمائے، اور انشاءاللہ اللہ قبول فرمان گے۔ ہمیشہ تو ہی بات چلی آندی ہے، اپنے گھر کوئی اونوں ہی بلاندا ہے جندے نال پیار ہوئے۔ ਤੁਸੀਂ ਅੱਲਾਹ ਦੇ ਘਰ 'ਚੋਂ ਬੈਠੇ ਜੇ ਇਸ ਬਾਤ ਦੀ ਅਲਾਮਤ ਹੈ ਅੱਲਾਹ ਨੂੰ ਤੁਹਾਡੇ ਨਾਲ ਪਿਆਰ ਹੈ ਸੀ ਅਤੇ ਅੱਲਾਹ ਨੇ ਬੈਠਣੇ ਦੀ ਤੌਫੀਕ ਅਤਾ ਫਰਮਾਈ ਹੈ, ਅੱਲਾਹ ਬੈਠਣਾ ਕਬੂਲ ਫਰਮਾਏ। ਤੁਹਾਨੂੰ ਪਤਾ ਹੈ ਚਾਚੂ ਮੁਹੰਮਦ ਸਦੀਕ ਸਾਹਿਬ ਦੇ ਬੇਟੇ ਦੀ ਸ਼ਾਦੀ ਦੇ ਮੌਕੇ 'ਤੇ ਅਸੀਂ ਇਕੱਠੇ ਹੋਏ ਹਾਂ। ਦੁਆ ਕਰੋ ਅੱਲਾਹ ਮੇਰੇ ਉਸ ਵੀਰ ਦੀ ਜ਼ਿੰਦਗੀ 'ਚੋਂ ਬਰਕਤਾਂ ਨਾਦਲ ਫਰਮਾਏ, ਅੱਲਾਹ ਉਹਦੀ ਇਸ ਦਵਾਜੀ ਜ਼ਿੰਦਗੀ ਨੂੰ ਬਿਹਤਰੀਨ ਬਣਾਏ। ਔਰ ਮੈਂ ਤੋਂ ਪਹਿਲੇ حضرت مولانا عبد الخالق انقلابی صاحب، آفتاب انقلابی صاحب تواڈے سامنے ماشاءاللہ بڑے شاندار خطاب فرما رہے سن، دعا کرو اللہ شیخ دی عمر چو برکتاں نازل فرمائے۔ اللہ پاک عمرے تے جا رہے ہیں، عمرے تے دعا کرو، کہہ رہے ہیں عمرے تے جا رہے ہیں، دعا کرو اللہ سارے نو دے گھر دی زیارت نصیب فرمائے۔ دوستو میرے ذمے جڑا مضمون لایا گیا ہے نا چاچو صدیق کرم، میں انشاءاللہ کوشش کراں گا اسی موضوع تے بولاں، دعا کرو اللہ صحیح معنی جو بولنے دی توفیق عطا فرمائے۔ اج کل دے دور جو ہر بندہ ہی پریشان ہے، جے حکمران ہے او بھی پریشان ہے، جے ریایا ہے او بھی پریشان ہے، جندا کاروبار چلدا ہے او بھی پریشان ہے، جندا کاروبار نہیں چلدا او بھی پریشان ہے، اور پریشانیاں دا اللہ پاک نے حل کیتے رکھیا ہے۔ اللہ پاک نے
پریشانیاں دا حال رکھیا ہے اپنے قرآن چو رکھیا میرے محمد دے فرمان چو رکھیا صلی اللہ علیہ وسلم. اور اللہ پاک فرماتے ہیں لو ان اقل القرآن آمنو واتقوا لفتقنا علیہم برکات من السماء والارض. اے میرے محبوب پیغمبر جناب محمد صلی اللہ علیہ وسلم, اللہ فرماتے ہیں محبوبا انہاں بستیاں والیاں نوں دس دیو, انہاں پنڈاں والیاں نوں دس دیو, انہاں شہراں والیاں نوں دس دیو, آمنو اے ساڈے تے ایمان لے کے آ جان, اے سانوں مشکل کشا من لین, اے سانوں حاجت روا من لین, اے سانوں بگڑیاں بنا والا من لین, وتا قوم پھر ساڈے کولوں ڈر جان, لفتقنا علیہم برکات من السماء والارض. اللہ فرماتے ہیں دو کم کر لین, زمین تے اسمان دیاں برکتاں میں رب نازل فرما دیواں. اللہ سانو کرن دی توفیق عطا فرمائے. کنیا کم اللہ نے آکھے آمنو ایمان والے بن جان, ساڈے نال اپنا تعلق جوڑ لین, بے ایمانی نو چھڑ دین, ایمانداری اپنے اندر پیدا کر لین, کیونکہ میرے نبی نے فرمایا ہے اللہ دے پاک پیغمبر فرماتے ہیں آپ فرماتے ہیں لا ایمان لمن لا امانت له, جیڑا بندہ بے ایمان ہے سانو محمد نو دے کلمے دا اعتبار ہی کوئی نہیں, جڑے بندے دے اندر ایمانداری کوئی نہیں نبی پاک نو ان دے ایمان دا اعتبار کوئی نہیں. اللہ کو اکبر, اللہ ادر, اللہ فرماتے ہیں آمنو ایمان والے بن جاؤں, ایمان والے بن جاؤں. اللہ سونے ہم ابونگے دے باسی پوچھتے ہیں ساڈا ایمان کے کو جانا چاہیے. اللہ فرماتے ہیں لو ان اقل القرآن آمنو, انہاں دی ایمان دی جو اللہ بات کرنا پیا آخر دس ہی دینا ایمان کے کو جانا چاہیے. اللہ فرماتے ہیں فاکن آمنو بمثلی ما آمنتم بھی, پاکا دیکھتا دوم تو ایڈا ایمان ہونا چاہیے تے آمنا دلال محمد دے صحابہ ورگا ہونا چاہیے. دعا کرو اللہ صحابہ ورگا ایمان بنا دے. آپ فرماتے پہلے قرآن کہندا اللہ فرماتے ہیں ابو بکر ورگا ایمان بنا لو, حضرت عمر فاروق ورگا ایمان بنا لو, حضرت علی مرتضی ورگا بنا لو نا, عثمان غنی ورگا بنا لو نا, پھر کیوں نہ کہندا جاواں اوئے اصحاب نبی دے پیارے نے, اوئے اصحاب نبی دے پیارے نے, اور جنا تن من سونے تمہارے نیم اصحاب نبی دے پیارے نیم. سبحان اللہ, پیارے گئے نا بونگے والے ہو جنہاں اپنا سارا کچھ قربان کر دیتا, اور کیڑے صحابہ اوئے ابو بکر عمر دی شان لوکو, اوئے ابو بکر عمر دی شان لوکو, اوئے کیویں بیان گوے کیویں بیان کرام, عثمان علی دی عظمت تو ایک جان گوے قربان کرام, اوئے اے ساری آکا دیاں کیاں دے تارے نے اصحاب نبی دے پیارے نے. تے میرے نبی دے صحابہ ایڈے قیمتی صحابہ ایمان والے صحابہ, انہاں دے ایمان دا کوئی مقابلہ نہیں کر سکتا. اللہ پاک دا قرآن جو اعلان کردا ہے اللہ فرماتے ہیں فَإِنْ آمَنُوا بِمِثْلِ مَا آمَنْتُمْ بِهِ, پاکا دیکھتا دوں اگر تواڈا ایمان سے ابا دے ایمان ورگا ہو گیا, اگر تواڈا ایمان میرے نبی دے منن والیاں ورگا ہو گیا, اللہ تانوں دنیا آخرت چوں کامیاب فرما دین گے. اللہ سانوں سے ابا ورگا ایمان بنان دی توفیق عطا فرمائے. ساڈا تے ایمان روپیے روپیے تے پھسل جاندا ہے نا,
ناصر مدنی صاحب اللہ عمر جو برکتاں نازل فرمائے، ماشاءاللہ بڑے مشہور نے، اللہ پاک انہاں دی عمر جو برکتاں فرمائے۔ کہندے ہوندے نے بندہ مسجد توں باہر نکلے نا، مسجد دا نیکی دی جگہ ہے نا، جتوں نیکی دا کام کر کے مسجد توں باہر نکلے۔ ویسے تاں کئی مسجد تے جتیاں چکن آندے نے نا، دعا کرو اللہ اپنوں اپنی پا کے جان دی توفیق عطا فرمائے۔ تے اے نا ہوے تسی ایتھوں کسی دی جتی چک کے لایا جاؤ تے جا کے آکھو بھائی محمد صدیق دا جلسہ بڑا کامیاب ہویا، اللہ آپوں اپنی پا کے جان دی توفیق عطا فرمائے۔ مولانا صاحب کہندے ایتھوں مسجد توں کوئی باہر نکلے نا تے 10 روپیے ڈگے ہون، اُندے تے پیر رکھ کے کھلو جاندے نے، پوچھئے بھائی تینوں کی ہویا؟ کہندا میرا ایمان سو گیا۔ اوئے ویرام، کہندا میرا پیر سو گیا۔ ناصر مدنی صاحب کہندے نے اصل چوں پیر نہیں ستا، اصل چوں ایمان ہی سو گیا۔ اسی بے ایمانیاں کرے پھر رب دیاں رحمتاں نہ نازل ہون، اسی رب دیاں نا فرمانیاں کریے، اپنیاں مرضیاں کریے، پھر کہیے اسمان تو برکتاں نازل ہون۔ اللہ دی قسمیں برکتاں نہیں بلکہ اللہ دے عذاب نازل ہو جان گے۔ اور میں تاں کو جہاں لوگاں نوں وی پڑھیا ہے جنہاں دے ہزار ہزار روپیاں تے وی ایمان نہیں پھیر دے، جنہاں دے کروڑاں روپیاں تے وی ایمان نہیں ضائع ہوندے نا۔ اللہ دے پاک پیغمبر میرے تواڈے پیرو مرشد جناب محمد صلی اللہ علیہ وسلم، آپ علیہ السلام ایک دن بیٹھے نے، صحابہ وی بیٹھے نے، اللہ دی قسم میرا نبی انج پھبدا پیا جویں آسمان دا چن تاریاں چوں پھبدا پیا۔ سونے تاں بڑے بڑے آ گئے نے، پیارے تاں بڑے بڑے آ گئے نے، پر میرے مصطفیٰ دے اُتے اللہ پاک نے ریجاں لا دتیاں نے، تسلیاں کر دیتیاں نے، منجے مار دیتے نے۔ 14 طبقاں چوں میرے محمد ورگا بنایا ہی کوئی نہیں۔ تھوڑا پانی دیو، تھوڑا سپیکر صاحب بڑا کہہ دو۔ اللہ اکبر، اللہ اینو اوویں ہی رہن دے، بس بس صحیح۔ اسی ملکاں دے سکانا تھوڑی پاڑنے، اب اور کریا جی۔ اللہ دے پاک پیغمبر جناب محمد صلی اللہ علیہ وسلم میرے نبی بیٹھے ہوئے نے، تے میرا نبی صحابہ جو ہیں بھبدا پیا جویں چن تاریاں چوں بھبدا پیا۔ اللہ دی قسم آپ نو اللہ نے سونا ہی بڑا بنا دیتا ہے۔ صحیح بخاری پڑھ کے ویکھ لے، حضرت برا کول ایک بندہ آ گیا، آ کے کہندا برا سانو دسونا نبی پاک دا چہرہ تلوار وانگو چمکدا۔ برا کہندے نے نبی پاک دا چہرہ تلوار وانگو نہیں بلکہ اسمان دے چن وانگو چمکدا۔ کہیں سونا ہے گیا نا، پھر دعا کرو اللہ خواب چوئی زیارت نصیب فرما دی۔ اللہ نے سونا ہی بڑا بنایا۔ تے کہنے والا کہندا اوئے قد کاٹ سونا تے بنتر بناوٹ، اوئے قد کاٹ سونا تے بنتر بناوٹ، ہتم ہو گئی سونے تے اُتے سجاوٹ، کسے ماں نے اج تک ایو جیا سونا نہیں جنیا، اور جویں اپنی مرضی مطابق ہے بنیا، مصور نے بس امتحا کر سٹی، بھائی کٹی ریج نال تصویر کٹی، حسینہ جمیلان دام منہ موڑ دیتا، محمد بنا کے تے قلم توڑ دیتا۔ ایک ہور تڑپ گیا، ایک ہی کہندا اوئے میں صدقے سونا مکھڑا، اوئے میں صدقے سونا مکھڑا، اوئے جگ ویکھنے دا بکھڑا، اوئے ویکھن تے مک جائے دکھڑا، ہوئے ہریا دل سکڑا، اوئے چھڑ جان اکھیاں میریاں جو سپنے آنے کیریاں، اوئے کوئی چہرے نوں تلوار کگے، کوئی بدر دال شکار کگے، اوئے میں چن کہاں انصاف نہیں، او چن دت اپنا چہرا صاف نہیں، او چن آپ بکھائی دید دام، اوئے پج لا کے آندے عید دام، ایتے یوسف دی کوئی وا نہیں، اوئے کوئی اچی لیندا سا نہیں، اوئے جا پوچھ لے حبشی بلال تم، او جنے ڈٹھائی آمینہ دلال نوم۔ نعرہ تکبیر، نعرہ مصطفیٰ، نعرہ مصطفیٰ، نعرہ مصطفیٰ،
آپ علیہ السلام بیٹھے، اللہ دے پاک پیغمبر فرماتے ہیں اے میرے صحابہ، آپ علیہ السلام صحابہ نو کہندے نے میری بات سنیا جی، اور صحابہ تا اگے چاندے سن سونا بیٹھا رہے، اسی سونے نو ویکھدے رہیے، آپ علیہ السلام دے چہرہ مبارک نو ویکھدے رہیے، آپ دی زبان مبارک چوں انورانی موتی گرتے رہن، اسی چوڑیاں پر کے لے جائیے نا ایک شعر ترجمہ کردا ہے، اوئے دل نبی دے دیدار کولوں رجدی نہیں، اوئے دل نبی دے نظارے کولوں رجدی نہیں، اوئے سانو جگ وچ ایڈا سونا لبدی نہیں، اوئے میرے نبی دی زبان ساڈے واسطے قرآن، اور کسے دا بیان چنگا لگدی نہیں۔ آپ علیہ السلام فرماندے نے صحابہ پہلے ویلیاں دی گل ہے، داؤد علیہ السلام دا زمانہ، ایک بندے نوں نا پیسیاں دی لوڑ پی گئی، تے جدوں بندے تے اوکھا ویلا آ جائے نا، اللہ دی قسمیں بیگانے تا بیگانے ہوندے نے، اپنے بھی بیگانے بن جایا کردے ہیں، اوکھا ویلا آ جائے اپنے بھی ساتھ چھوڑ جایا کردے نے، اوکھا ویلا آ جائے بیگانے تا بیگانے ہویا کردے نے، اپنے بھی منہ موڑ جایا کردے نے، اسی کر کے کہن والا کہندا ہے اوے ساتھ چھوڑ جاندے سب یار بیلی، اوے ساتھ چھوڑ جاندے سب یار بیلی، اوکھا ویلا جد جند تے چڑھیا ہوئے، اوکھا ویلا اللہ کسی تے نہ لے آوے نا، اللہ کو اکبر اللہ، پھر اپنے تاں دور ہویا بگانے تاں دور ہویا ہی کردے نے، اپنے بھی دور ہو جاندے نے، ایندے تے اوکھا ویلا آ گیا نا، آپ فرماندے نے اینے زمین بیچ دیتی نا، اینے بارو زمین بیچ دیتی، دوسرے مسلمان نے خرید لیتی نا، اللہ کو اکبر اللہ، اینے حال چلائے نا، ایندے حال دے پھالے دے نال سونے دا بھریا مٹکاڑ گیا، اللہ کو اکبر اللہ، انہیں بیلان دی جڑی جوڑی ہے موتھی کھڑا کر دیتا، اے مٹکا سر تے چک لیا، جاؤں دی کنڈی کھڑکائی نا، انہوں کہندا بھائی جان آپ تواڈی زمین دے وچوں سونے دا بھریا مٹکا نکلیا، اے وی ایمان والا بندہ، اے کہندا زمین میری ہن رہ ہی کوئی نہیں گئی، جے مینوں پتہ ہوندا آ زمین دے وچ مٹکا نہ پا پیا، میں مٹکا کٹ کے لوڑاں پوریاں کر لیندا، میں زمین ویچنی کیوں سی، اے کہندا تیرا اے، میں زمین دے پیسے دتے نے، میں مٹکے دے پیسے کوئی نہیں دتے، اے کہندا میرا مٹکا کوئی نہیں، او کہندا میرا نہیں، مٹکا وچ کار پیا ہویا اے، اے پانی دا مٹکا نہیں، اے سونے دے روپیاں دا بھریا مٹکا اے، اے کہندا میں وی کوئی نہیں لجانا، اے کہندا میں وی کوئی نہیں لجانا، تو ساڈا وی ایمان ہے خود، ساڈا تاں روپیے روپیے تے ویر جانتا ہے، جی کسی نے کوئی امانت ہی فڑا دیو نا، ان کو بھائی جان مینو آپ پیسے پھڑ لے، تو میں کتنے کام جا رہا ہوں، واپسی دے اگے لے لاں تے واپسی دے اگے لینا ہی مال ہو جاتا، اندے کول وہ تاریخ تے تاریخ پائی رکھتا ہے، اج جا کے لے جائیں، کل لے جائیں، پرسوں لے جائیں، ترسوں لے جائیں، وہ کردا اللہ کر کے ماری جائے، مینوں پیسے دینے ہی نہ پے، دعا کرو اللہ اس قوم نو ہدایت نصیب فرمائے۔ اصل وجہ کی ہے، اسی جناب ساڈے ایمان اندر کمزوریاں نے، جدوں اسی مسلمان سن اللہ دی قسمیں اودو اسمان تو فرشتے ساڈی مدد واسطے نازل ہو جایا کردے سن، اج اسی مسلمان نہیں رہے، دعا کرو اللہ پکے سچے مسلمان بنا دے، تے پھر کہن والا کہہ گیا نا، او جدوں پکا سچا مسلمان، اے مسلمان سی اندا بیڑیاں جہاداں ول کدوں تیان سی، او چڑھیا گوڑیاں سمندراں توں پار ہو گیا، سونے نبی جی دے سنگ جندا پیار ہو گیا، اوئے کوئی اب شولا تم پیا آیا وکدام، کوئی اب شولا تم پیا آیا وکدام، لال ہی پریت کالا رنگ بھی سنگار ہو گیا، سونے نبی جی دے سنگ جندا پیار ہو گیا، او جدوں حق دی ترقی دی سی اے تانگ رکھدا، جدوں حق دی ترقی
ਕੀ ਦੀਸੀ ਇਹ ਤਾਂਗ ਰੱਖਦਾ ਜ਼ਮੀਨੋਂ ਚੁੱਕ ਪਹਾੜਾਂ ਤੇ ਸੀ ਉਲਾਂਗ ਰੱਖਦਾ ਅੱਜ ਛੱਡਿਆ ਕੁਰਾਨ ਤੇ ਆਵਾਰ ਹੋ ਗਿਆ ਸੋਹਣੇ ਨਬੀ ਜੀ ਦੇ ਸੰਗ ਜਿੰਦਾ ਪਿਆਰ ਹੋ ਗਿਆ ਮਾਮਲਾ ਹਜ਼ਰਤ ਦਾਊਦ ਅਲੀ ਸਲਾਮ ਦੀ ਅਦਾਲਤ ਚੋਂ ਪਹੁੰਚ ਗਿਆ ਹਜ਼ਰਤ ਦਾਊਦ ਅਲੀ ਸਲਾਮ ਨੇ ਦੋਵਾਂ ਧਿਰਾਂ ਦੀ ਗੱਲ ਸੁਣੀ ਅੱਲਾਹ ਕੋ ਅਕਬਰ ਅੱਲਾ ਦਾਊਦ ਪੈਗੰਬਰ ਕਹਿੰਦੇ ਨੇ ਤੁਹਾਡੀ ਔਲਾਦ ਹੈ ਇੱਕ ਕਹਿੰਦਾ ਬੇਟਾ ਦੂਸਰਾ ਕਹਿੰਦਾ ਬੇਟੀ ਏ ਦਾਊਦ ਅਲੀ ਸਲਾਮ ਕਹਿੰਦੇ ਨੇ ਇਹਨਾਂ ਦੋਵਾਂ ਦਾ ਨਿਕਾਹ ਕਰਦੇ ਹੋ ਇਮਾਨਦਾਰੀ ਦੀ ਵਜ੍ਹਾ ਕਰਕੇ ਅੱਲਾ ਨੇ ਰਿਸ਼ਤੇਦਾਰੀਆਂ ਕਾਇਮ ਫਰਮਾ ਦਿੱਤੀਆਂ ਭਾਈ ਵੀਰਾ ਐਦਰ ਕੁਰਾਨ ਕਹਿੰਦਾ ਪਿਆ ਲਉ ਅੰਨਾ ਅਹਲਲ ਕੁਰਾ ਆਮਨੂ ਵਤਕਉ ਲਫਤਖਨ ਅਲੈਹਿਮ ਬਰਕਾਤਿਮ ਮਿਨ ਸਮਾਇ ਵਲ ਅਰਜ ਅੱਲਾ ਫਰਮਾਉਂਦੇ ਨੇ ਇਮਾਨਦਾਰ ਤੂੰ ਬਣ ਜਾ ਇਮਾਨਦਾਰੀ ਆਪਣੇ ਅੰਦਰ ਪੈਦਾ ਕਰ ਲੈ ਇਮਾਨ ਵਾਲਾ ਬਣ ਜਾ ਦੁਨੀਆਂ ਦੀ ਕੋਈ ਤਾਕਤ ਤੈਨੂੰ ਜ਼ੇਰ ਨਹੀਂ ਕਰ ਸਕਦੀ ਦੁਨੀਆਂ ਦੀ ਕੋਈ ਤਾਕਤ ਤੇਰਾ ਮੁਕਾਬਲਾ ਨਹੀਂ ਕਰ ਸਕਦੀ ਜੇ ਤੈਨੂੰ ਸਮਝ ਨਹੀਂ ਆਈ ਆ ਵੇਖਣਾ ਅਫਰੀਕਾ ਦੇ ਜੰਗਲਾਂ ਚੋਂ ਜੰਗਾਂ ਲੱਗੀਆਂ ਹੋਈਆਂ ਨੇ ਹਜ਼ਰਤ ਮੁਆਵੀਆ ਦਾ ਦੌਰ ਏ ਤੂੰ ਤਾਂ ਨਾ ਲੈਣਾ ਪਸੰਦ ਨਹੀਂ ਕਰਨਾ ਇਹ ਕੌਣ ਮੁਆਵੀਆ ਅੱਲਾ ਦੀ ਕਸਮੇ ਕਾਤਬੇ ਵਈਆ ਮੁਆਵੀਆ ਹਜ਼ਰਤ ਅੰਮਾ ਜੀ ਉਮੇ ਹਬੀਬਾ ਦਾ ਵੀਰ ਮੇਰੇ ਮੁਆਵੀਆ ਹਾਫਜ਼ੇ ਕੁਰਾਨ ਮੇਰੇ ਮੁਆਵੀਆ ਮੁਸਲਮਾਨਾਂ ਦਾ ਹੁਕਮਰਾਨ ਮੇਰੇ ਮੁਆਵੀਆ ਹਜ਼ਰਤ ਮੁਆਵੀਆ ਅੱਲਾ ਦੀ ਕਸਮੇ ਜੰਤੀ ਮੇਰੇ ਮੁਆਵੀਆ ਅੱਲਾ ਦੇ ਪਾਕ ਪੈਗੰਬਰ ਜਨਾਬ ਮੁਹੰਮਦ ਸੱਲੱਲਾਹੁ ਅਲੈਹਿ ਵਸੱਲਮ ਆਪ ਅਲੀ ਸਲਾਮ ਇੱਕ ਦਿਨ ਅੰਮਾ ਜੀ ਉਮੇ ਆਰਾਮ ਦੇ ਕਰੇ ਸੁੱਤੇ ਹੋਏ ਨੇ ਆਪ ਹੱਸਦਿਆਂ ਹੱਸਦਿਆਂ ਬੇਦਾਰ ਹੋਏ ਨਾ ਅੰਮਾ ਜੀ ਕਹਿੰਦੀਆਂ ਨੇ ਅੱਲਾ ਤੁਹਾਨੂੰ ਸਦੋਂ ਹਸਾਉਂਦਾ ਹੀ ਰਵੇ ਨਾ ਸੋਹਣਿਆ ਅੱਜ ਕਿਉਂ ਹੱਸਦਿਆਂ ਹੱਸਦਿਆਂ ਬੇਦਾਰ ਹੋਏ ਜੇ ਆਪ ਪਰਮਾਨੰਦ ਨੇ ਅੱਜ ਅੱਲਾ ਪਾਕ ਨੇ ਮੈਨੂੰ ਮੇਰੇ ਉਮਤੀ ਵਿਖਾਏ ਨੇ ਜਿਹੜੇ ਬੈੜੀ ਬੇੜੇ ਤੇ ਚੜ੍ਹ ਕੇ ਜਿਹਾਦ ਕਰਨਗੇ ਅਸਮਾਨ ਵਾਲੇ ਨੇ ਦੱਸ ਦਿੱਤਾ ਹੈ ਸਾਰੀ ਜੰਤੀ ਨੇ ਬਹਿਰੀ ਬੇੜਾ ਬਣਿਆ ਤੇ ਮੇਰੇ ਮੁਆਵੀਆ ਦੇ ਦੌਰ ਚੋਂ ਬਣਿਆ ਦੁਆ ਕਰੋ ਅੱਲਾ ਸਾਨੂੰ ਹਜ਼ਰਤ ਮੁਆਵੀਆ ਦੀ ਸ਼ਾਨ ਨੂੰ ਸਮਝਣੇ ਦੀ ਤੌਫੀਕ ਅਤਾ ਫਰਮਾਏ ਅੱਲਾਹੁ ਅਕਬਰ ਅਲਸ਼ ਐਦਰ ਗੌਰ ਕਰੋ ਗੌਰ ਹਜ਼ਰਤ ਮੁਆਵੀਆ ਦਾ ਦੌਰ ਹਜ਼ਰਤ ਉਕਬਾ ਇੰਜ ਕਰਕੇ ਜੰਗਾਂ ਲੱਗਦੇ ਫਿਰਦੇ ਨੇ ਚੱਲਦਿਆਂ ਚੱਲਦਿਆਂ ਅਫਰੀਕਾ ਦੇ ਜੰਗਲਾਤ ਚੋਂ ਪਹੁੰਚ ਗਏ ਹਜ਼ਰਤ ਸਾਹਿਬ ਨੇ ਜਿਹੜੀ ਜਗ੍ਹਾ ਤੇ ਜਾ ਕੇ ਪੜਾਓ ਡਾਲਿਆ ਲੋਕੀ ਕਹਿੰਦੇ ਨੇ ਹਜ਼ਰਤ ਸਾਹਿਬ ਇਸ ਜਗ੍ਹਾ ਤੇ ਪੜਾਓ ਨਾ ਡਾਲਿਆ ਜੇ ਇੱਥੇ ਜੰਗਲੀ ਜਾਨਵਰ ਬੜੇ ਨੇ ਇੱਥੇ ਮੂਜੀ ਜਾਨਵਰ ਬੜੇ ਨੇ ਇਹਨਾਂ ਤੁਹਾਨੂੰ ਪਰੇਸ਼ਾਨ ਕਰ ਦੇਣਾ ਹਜ਼ਰਤ ਉਕਬਾ ਕਹਿੰਦੇ ਨੇ ਲੋਕੋ ਪਰੇਸ਼ਾਨ ਨਾ ਹੋਵੋ ਇਹ ਸਾਡੇ ਕਰੀਬ ਵੀ ਨਹੀਂ ਆਉਣਗੇ ਹਜ਼ਰਤ ਉਕਬਾ ਐਨ ਕਰਕੇ ਉੱਚੀ ਥਾਂ ਚੜ੍ਹ ਗਏ ਤੇ ਐਲਾਨ ਕਰਦੇ ਪਏ ਨੇ ਓਏ ਵੀਰਾ ਗੌਰ ਕਰੀਮ ਇਹਨਾਂ ਦਾ ਜਿਹੜਾ ਬੁਲਾਵਾ ਹੈ ਇਹ ਕਿੰਨਾ ਦੇ ਨਾਲ ਹੈ ਇਹ ਕਿੰਨਾ ਨਾਲ ਖਿਤਾਬ ਕਰ ਰਹੇ ਨੇ ਇਹ ਗੱਲ ਕਿੰਨਾ ਨਾਲ ਕਰਦੇ ਪਏ ਨੇ ਇਹ ਗੱਲ ਸ਼ੇਰਾਂ ਨਾਲ ਕਰਦੇ ਪਏ ਨੇ ਇਹ ਗੱਲ ਬਘਿਆੜਾਂ ਨਾਲ ਕਰਦੇ ਪਏ ਨੇ ਇਹ ਗੱਲ ਸੱਪਾਂ ਤੇ ਠੁਮਿਆਂ ਨਾਲ ਕਰਦੇ ਪਏ ਨੇ ਕਹਿੰਦੇ ਕੀ ਨੇ ਯਾ ਹਸ਼ਰਾਤਿਲ ਅਰਜ਼ ਨਹਨੁ ਅਸਹਾਬਿ ਰਸੂਲਿਲਾਮ ਓਏ ਜੰਗਲ ਦੇ ਜਾਨਵਰੋਂ ਸੁਣ ਲਓ ਅਸੀਂ ਹਾਂ ਯਾ ਸੋਨੇ ਨਬੀ ਸਰਦਾਰ ਦੇ ਅਸੀਂ ਹਾਂ ਯਾਰ ਸੋਨੇ ਨਬੀ ਸਰਦਾਰ ਦੇ ਪਾਕ ਮੁਹੰਮਦ ਸਰਵਰ ਨੇਕ ਅਬਰਾਰ ਦੇ ਦੀਨ ਪਿਆਰੇ ਉੱਤੋਂ ਜਾਨਾ ਸਵਾਰ ਦੇ ਤੇ ਦੁਨੀਆ ਦੀ ਲੋੜ ਸਾਨੂੰ ਨਾ ਕੀ ਸ਼ਾਨੇ ਮੁਸਤਫਾ ਹਜ਼ਰਤ ਮੌਲਨਾ ਸਲਮਾਨ ਸ਼ਰੀਫ ਇਲਾਹਾਬਾਦੀ ਅੱਲਾ ਜ਼ਿੰਦਾਬਾਦ ਆ ਵੇਖੋ ਨਾ ਸਿਆਬੀ ਖੜਿਆ ਹੋ ਕੇ ਸ਼ੇਰਾਂ ਨਾਲ ਗੱਲ ਕੀਤੀ ਹੈ ਬਘਿਆੜਾਂ ਨਾਲ ਕੀਤੀ ਹੈ ਜੰਗਲ ਦੇ ਜਾਨਵਰਾਂ ਨਾਲ ਕੀਤੀ ਹੈ
اللہ اکبر علم آج جدو ایمان والے سن قرآن جو کہندا ان آمنو بمثلی ما آمنتم بہ فقد اہتدوا اگر تہاڈا ایمان سیابا ورگا بن جائے تے سیابا دے ایمان دی تینوں گل سناواں سیابی نے اونچے تھائیں چڑھ کے اعلان کر دیتا تے نال ہی مہلت دے دیتی اوے مہلت میں دینا ایک صبح تے شام دی مہلت میں دینا ایک صبح تے شام دی آوے گی کل ایتھے فوج اسلام دی چلے جاؤ ایتھوں اے جے گل آرام دی میں دیواں اطلاع تو ساڈے تائیں نال ہی الٹیمیٹم دے دیتا اور جدوں تو مسلمان سے اللہ دی قسم تیرے بلاوے اندر سر ہویا کردا سی تیری پکار اندر سر ہویا کردا سی آسمان تو فرشتے تیری مدد واسطے نہ دل ہویا کردے سن الٹیمیٹ کی دیتا آ غور کریں دوستا اوے کل سویرے ایتھے نظری نہ آمنا کل سویرے ایتھے نظری نہ آمنا نظری جو آیا اسام مار مقامنا پھر نہ کہنا ساڈے تائیں سیابی نے انج کر کے انہاں نوں جدوں آواز ماری نا ایک للکارے دی وجہ کر کے سیابی دیکھ بلاوے دی وجہ کر کے اوے سن کے آوازاں اٹھے سارے حیوان نے سن کے آوازاں اٹھے سارے حیوان نے منہاں وچ بچے پکڑے ہوئے روان نے سب اٹھویں چھڈی جاندے میدان نے چھوڑ کے خالی جنگل تائیں انہاں کر کے اپنے بچے اپنے منہاں چوں پکڑے پینے تے نالے جا رہے نے نالے زبانے حال نال کہندے جے جے تسی محمد دے نوکر سی تواڈے نوکر دعا کرو اللہ ایہو جا ایمان نصیب فرمائے جب ایہو جا ایمان سی نا پھر اللہ دی قسم پریشانیاں نہیں سی پھر در در تے جا کے پیک منگنا نہیں سی پھر لوکاں دیاں گلاں سنیاں نہیں سی پھر کدی سانو امریکہ دیا منت کرنیا نہیں پی پھر کدی جا کے سانو انڈیا کے پیروں ہاتھ نہیں لانا پہنتا سی ایمان سی اللہ دی قسمے جدو ایمان والے سا اللہ نے دنیا تے بھی سرخرو کیا اگلے جہان بھی سرخرو کر دیتا دعا کرو لا ایمان دی دولت نال مالا مال فرمائے ادھر قرآن کہندا ہے لو ان اقل القرآن اگر ایمان والے بن جان انہاں دے اندر ایمان آ جائے ایمانداری آ جائے بے ایمانی تو بچ جان پر افسوس در افسوس اج دا مسلمان ہیرا پھیری لا کے بھی مسلمان ہے مسلے تے چڑھ کے بھی مسلمان ہے کاروبار کرے تے ڈنڈی لاوے مسجد تے آ کے نمازاں پڑھے کاروبار کرے تے ہیرا پھیریاں لاوے سال بعد عمرہ کرن جاوے اللہ کو اکبر اللہ آ غور کریں دوستا اللہ دے پاک پیغمبر نے کیویں باتاں سمجھا دیتیاں نے آپ نے طریقے کیویں سمجھا دیتے نے میرے تیرے پیرو مرشد جناب محمد صلی اللہ علیہ وسلم آپ علیہ السلام نے ایک دن مدینے دا راؤنڈ لا نکلے تے چلدیاں چلدیاں سرکار علیہ الصلوۃ والسلام دا پھیرا دانا منڈی تو ہو گیا اللہ اکبر اللہ تے نبی علیہ السلام نے گزرے نا ایک سیابی نے ڈیر لایا اتنے خشک دانے نے تھلے گلے دانے نے اے اتنے اتوں نا سارے سکے دانے نظر آ رہے نے تے میرے نبی جدوں اتوں گزرے نا اللہ پاک نے میرے مصطفیٰ سے وہی نازل فرما دیتی کہیں تہاڈا کیتا ہے نا ساڈا نبی اپنی مرضی نال بولدا کہ مرضی نال بولدا ہے قرآن کہندا ہے وما ينطق عن الهوى ان هو الا وحی یوحی اندا ترجمہ کیے اوے اون دے لباں اُتے رب بولدا جے اوے اون دے لباں اُتے رب بولدا جے او جدوں رب بلاوے سن بولدا جے اوے سنا رحمت دے موتی رولدا جے
ਉਹਦਾ ਬੋਲਣ ਰੱਬ ਦਾ ਕੁਰਾਨ ਆਇਆ ਕਾਇਨਾਤ ਦਾ ਕੱਲਾ ਇਮਾਮ ਆਇਆ ਓਏ ਮਿੱਠੀ ਬੋਲੀ ਤੇ ਉਲਕੇ ਅਜ਼ੀਮ ਆਇਆ ਉਹ ਬਣ ਕੇ ਰੱਬ ਦਾ ਇਨਾਮ ਆਇਆ ਕਾਇਨਾਤ ਦਾ ਪਿਆਰਾ ਇਮਾਮ ਆਇਆ ਮੇਰੇ ਮੁਸਤਫਾ ਕਰਕੇ ਮਦੀਨੇ ਦੀ ਮੰਡੀ ਚੋਂ ਲੰਘੇ ਆਪ ਹਰੀ ਸਲਾਮ ਤੇ ਦਾਣਿਆਂ ਵਾਲੀ ਦੁਕਾਨ ਤੇ ਕੋਲੋਂ ਲੰਘੇ ਨਾ ਇਹਨੇ ਢੇਰ ਲਾਇਆ ਹੋਇਆ ਏ ਇਹਨੇ ਢੇਰ ਫਬਾਇਆ ਹੋਇਆ ਏ ਅੱਲਾ ਪਾਕ ਨੇ ਮੇਰੇ ਨਬੀ ਦੇ ਉੱਤੇ ਬਈ ਨਾਦਲ ਫਰਮਾ ਦਿੱਤੀ ਮੈਂ ਬੂਬਾਏ ਦੇ ਢੇਰ ਦੇ ਵਿੱਚ ਹੱਥ ਤਾਂ ਮਾਰੋ ਨਾ ਆਪ ਹਰੀ ਸਲਾਮ ਨੇ ਹੱਥ ਮਾਰਿਆ ਅੰਦਰੋਂ ਦਾਣੇ ਗਿੱਲੇ ਨੇ ਬਾਹਰੋਂ ਦਾਣੇ ਸੁੱਕੇ ਨੇ ਆਪ ਫਰਮਾਉਂਦੇ ਨੇ ਤੂੰ ਮੇਰੇ ਮਦੀਨੇ ਚੋਂ ਕੇ ਮੇਰੇ ਜ਼ਮਾਨੇ ਚੋਂ ਲੋਕਾਂ ਨੂੰ ਹੇਰਾ ਫੇਰੀਆਂ ਮਾਰਨਾ ਪਿਆ ਮੇਰੇ ਨਬੀ ਫਰਮਾਉਂਦੇ ਨੇ ਇਹ ਕੀ ਕਰਨਾ ਪਿਆ ਇਹ ਸਿਆਬੀ ਕਹਿੰਦਾ ਸੋਹਣਿਆ ਰਾਤ ਨੂੰ ਬਾਰਿਸ਼ ਹੋ ਗਈ ਮੈਂ ਸੋਚਿਆ ਸੁੱਕੇ ਦਾਣੇ ਉੱਤੇ ਕਰ ਦੇਣਾ ਵਾ ਥੱਲੇ ਦਾਣੇ ਗਿੱਲੇ ਕਰ ਦੇਣਾ ਵਾ ਇਹ ਦਾਣੇ ਵਿਕ ਜਾਣਗੇ ਆਪ ਫਰਮਾਉਂਦੇ ਨੇ ਦਾਣੇ ਤਾਂ ਵਿਕ ਜਾਣਗੇ ਮਨ ਗੱਛਾ ਨਾਮ ਫਲਈ ਸਮਿੰਨਾ ਮਨ ਗੱਛਾ ਨਾਮ ਫਲਈ ਸਮਿੰਨਾ ਜਿਹਨੇ ਮੇਰੀ ਉਮਤ ਨੂੰ ਧੋਖਾ ਦਿੱਤਾ ਮੈਂ ਮੁਹੰਮਦ ਉਹਦੇ ਤੋਂ ਬਰੀ ਹੋ ਗਿਆ ਇੱਥੇ ਕਾਰੋਬਾਰ ਹੋ ਜਾਣਗੇ ਦੁਕਾਨਦਾਰੀ ਚੱਲ ਜਾਏਗੀ ਜੇ ਕੱਲ੍ਹ ਕਿਆਮਤ ਨੂੰ ਮੁਸਤਫਾ ਨੇ ਸਿਫਾਰਿਸ਼ ਹੀ ਨਾ ਕੀਤੀ ਤੇ ਕਿੱਥੇ ਜਾਵੇਗਾ ਜੇ ਮੇਰੇ ਨਬੀ ਨੇ ਜਾ ਕੇ ਸਿਫਾਰਿਸ਼ਾਂ ਨਾ ਕੀਤੀਆਂ ਜੇ ਆਪ ਹਰੀ ਸਲਾਮ ਨੇ ਅੱਲਾ ਦੇ ਹਾਂ ਜਾ ਕੇ ਤੇਰੀ ਸਿਫਾਰਿਸ਼ ਨਾ ਕੀਤੀ ਸਰਕਾਰ ਕਹਿਣਗੇ ਸੋਕਣ ਸੋਕਣ ਇਹਨਾਂ ਨੂੰ ਲੈ ਜਾਓ ਇਹਨਾਂ ਮੇਰੇ ਦੀਨ ਤੋਂ ਬਰਾਤ ਕਰ ਦਿੱਤੀ ਸੀ ਇਹਨਾਂ ਦੀਨ ਚੋਂ ਆਪਣੀ ਮਰਜ਼ੀ ਕੀਤੀ ਅੱਜ ਮੈਂ ਮੁਹੰਮਦ ਨੇ ਸਿਫਾਰਿਸ਼ਾਂ ਵੀ ਕੋਈ ਨਹੀਂ ਕਰਨੀਆਂ ਦੁਆ ਕਰੋ ਅੱਲਾ ਪਾਕ ਇਮਾਨਦਾਰੀ ਦੀ ਤੌਫੀਕ ਅਤਾ ਫਰਮਾ ਇੱਥੇ ਹਰ ਬੰਦਾ ਡੰਡੀ ਮਾਰਨ ਨੂੰ ਫਿਰਿਆ ਜੇ ਜਨਾਬ ਹਲਦੀ ਉਹਦੇ ਅੰਦਰ ਜਨਾਬ ਤੁਸੀਂ ਜਨਾਬ ਵੇਖਦੇ ਜੇ ਮਿਰਚਾਂ ਪਾਈ ਜਾਣਗੇ ਜੇ ਮਿਰਚਾਂ ਨੇ ਉਹਦੇ ਅੰਦਰ ਕੇਰੀ ਪਾਈ ਜਾਣਗੇ ਜੇ ਚੀਨੀ ਫਿਰ ਜਨਾਬ ਉਹਦੇ 'ਚ ਸ਼ੀਸ਼ਾ ਪਾਈ ਜਾਣਗੇ ਫਿਰ ਜਨਾਬ ਪਲਾਸਟਿਕ ਦੇ ਆਂਡੇ ਦੁੱਧ ਘਰ ਬਣ ਰਿਹਾ ਤੁਸੀਂ ਕਿੰਦਾ ਕਿੰਦਾ ਰੋਣਾ ਰੋਗੇ ਅੱਲਾ ਦੀ ਕਸਮੇ ਨਿੱਕੇ ਤੋਂ ਨਿੱਕਾ ਬੰਦਾ ਲੈ ਕੇ ਵੱਡੇ ਤੋਂ ਵੱਡੇ ਤੱਕ ਸਾਰੀ ਹੇਰਾ ਫੇਰੀ 'ਤੇ ਤੁਲੇ ਹੋਏ ਨੇ ਇਹ ਤਾਂ ਸਿਰਫ ਰੱਬ ਦਾ ਨਾਂ ਹੈ ਨਾ ਜਿਹਦੀ ਵਜ੍ਹਾ ਕਰਕੇ ਮੁਲਕ ਬਚਿਆ ਫਿਰਦਾ ਦੁਆ ਕਰੋ ਅੱਲਾ ਸਾਡੇ ਮੁਲਕ ਦੀਆਂ ਹਿਫਾਜ਼ਤਾਂ ਫਰਮਾਏ ਫਿਰ ਅਸੀਂ ਰੋਣਾ ਰੋਂਦੇ ਹਾਂ ਹੁਕਮਰਾਨਾਂ ਦਾ ਅਸਲ ਬਾਤ ਸਾਨੂੰ ਆਪਣੇ ਆਪ ਨੂੰ ਸਹੀ ਕਰਨ ਦੀ ਏ ਆਹ ਕੁਰਾਨ ਕਹਿੰਦਾ ਲਉ ਅੰਨਾ ਅਖਲਲ ਕੁਰਾਨ ਅਗਰ ਆਪਣੇ ਆਪ ਨੂੰ ਇਮਾਨ ਵਾਲੇ ਬਣਾ ਲਵੋ ਨਾ ਆਪਣੇ ਆਪ ਨੂੰ ਠੀਕ ਕਰ ਲਵੋ ਨਾ ਵਤਾ ਕੌਮ ਫਿਰ ਸਾਡੇ ਕੋਲੋਂ ਡਰ ਜਾਓ ਨਾ ਅੱਲਾ ਸੋਹਣਿਆ ਆ ਤੇਰੇ ਬੰਦੇ ਪੁੱਛਦੇ ਨੇ ਡਰਨਾ ਕਿਵੇਂ ਆ ਅੱਲਾ ਪਰਮਾਉਂਦੇ ਨੇ ਓ ਜਿਵੇਂ ਮੇਰਾ ਕਿਫਲ ਡਰ ਗਿਆ ਨਾ ਯਾ ਅੱਲਾ ਤੇਰਾ ਕਿਫਲ ਕਿਵੇਂ ਡਰਿਆ ਆਬੂਗੇ ਬਲੋਚਾਂ ਵਾਲੇ ਅੱਲਾ ਸੋਹਣਿਆ ਤੇਰਾ ਕਿਫਲ ਕਿਵੇਂ ਡਰਿਆ ਏ ਮੇਰੇ ਮੁਸਤਫਾ ਬਿਆਨ ਕਰਦੇ ਨੇ ਇੱਕ ਬੰਦੇ ਨੂੰ ਅੱਲਾ ਪਾਕ ਦੀਆਂ ਬਗਾਵਤਾਂ ਕਰਦਿਆਂ ਕਰਦਿਆਂ ਕਈ ਸਾਲ ਲੰਘ ਗਏ ਨਾ ਪੂਰੀ ਜ਼ਿੰਦਗੀ ਲੰਘ ਗਈ ਪੂਰੀ ਜ਼ਿੰਦਗੀ ਗੁਨਾਹਾਂ ਚੋਂ ਬੇਦਾਰ ਦਿੱਤੀ ਨਾ ਅੱਲਾ ਕੋ ਅਕਬਰ ਅੱਲਾ ਕਈਆਂ ਦੇ ਅਮਾਲ ਅੱਲਾ ਨੂੰ ਬੜੇ ਪਿਆਰੇ ਲੱਗਦੇ ਨੇ ਅੱਲਾ ਦੇ ਨਬੀ ਫਰਮਾਉਂਦੇ ਨੇ ਕਈ ਇਹੋ ਜਿਹੇ ਬੰਦੇ ਹੁੰਦੇ ਨੇ ਇਹਨਾਂ ਦੀ ਸਾਰੀ ਜ਼ਿੰਦਗੀ ਗੁਨਾਹਾਂ ਚੋਂ ਲੰਘ ਜਾਂਦੀ ਏ ਪਰ ਅੱਲਾ ਖਾਤਮਾ ਠੀਕ ਫਰਮਾ ਦਿੰਦੇ ਨੇ ਓਏ ਦੋਸਤਾ ਮਰਨਾ ਤਾਂ ਹੈਗਾ ਹੀ ਹੈਗਾ ਏ ਦੁਆ ਕਰ ਅੱਲਾ ਨੇਕ ਮੌਤ ਨਸੀਬ ਕਰਦੇ ਹਾਂਜੀ ਮਰਨਾ ਹੈਗਾ ਨਾ ਮਰਨ ਤੋਂ ਬਿਨਾਂ ਕੋਈ ਬਚ ਸਕਦਾ ਮੌਤ ਨੇ ਕਿਸੇ ਨੂੰ ਛੋੜਿਆ ਤੁਹਾਡੇ ਬੂੰਗਾ ਬਲੋਚਾਂ 'ਚੋਂ ਵੇਖ ਲਓ ਕਿੰਨੇ ਇਹੋ ਜਿਹਾ ਅੱਲਾ ਦੇ ਬੰਦੇ ਸਨ ਜਿਹੜੇ ਅੱਜ ਨਜ਼ਰ ਹੀ ਨਹੀਂ ਆ ਰਹੇ ਸਭ ਤੋਂ ਵੱਡੇ ਤਾਂ ਹਾਫਿਜ਼ ਅਮੀਰ ਮੁੰਦੀ ਹਾਫਿਜ਼ ਰਹਿਮਤੁੱਲਾ ਅਲੈਹ ਦੁਆ ਕਰੋ ਅੱਲਾ ਕਬਰ ਦੇ ਕਰੋੜਾ ਰਹਿਮਤਾਂ ਨਾਜ਼ਿਲ ਫਰਮਾ ਅੱਜ ਨਜ਼ਰ ਆ ਰਹੇ ਨੇ ਓਏ ਨਹੀਂ ਮੌਤ ਕਿਸੇ ਨੂੰ ਛੋੜ ਦੀ ਜੇ ਓਏ ਚੁਣ ਚੁਣ ਕੇ ਕਲੀਆਂ ਤੋੜ ਦੀ ਜੇ ਓਏ ਮੁੱਖ ਪਿਆਰਿਆਂ ਵੱਲੋਂ ਚਮੋੜ ਦੀ ਜੇ ਪੜ ਲਾ ਇਲਾਹਾ ਇਲਾਲਾ ਇਹ ਮੌਤ ਕਿਸੇ ਨੂੰ ਨਹੀਂ ਛੋੜਦੀ ਐਤਰੇ ਦੀ ਜ਼ਿੰਦਗੀ ਦਾ ਅਖੀਰ ਦਾ ਟਾਈਮ ਆ ਗਿਆ ਇਹਦੇ ਬੂਹੇ ਤੇ ਇੱਕ ਔਰਤ ਆ ਗਈ ਇੱਕ ਗਰੀਬੜੀ ਜੀ ਔਰਤ ਆ ਗਈ ਆ ਕੇ ਉਹਨੇ ਕੁੰਡੀ ਖੜਕਾਈ ਨਾ ਇਹ ਕਿਫਲ ਨੇ ਦਰਵਾਜ਼ਾ ਖੋਲਿਆ ਇਹ ਔਰਤ ਕਹਿੰਦੀ ਏ ਕਿਫਲ ਮੈਂ ਗਰੀਬੜੀ ਹਾਂ ਮੈਂ ਗਰੀਬ ਔਰਤ ਹਾਂ ਮੈਨੂੰ ਰੋਟੀ ਖਿਲਾ ਦੇਣਾ ਮੇਰੇ ਛੋਟੇ ਛੋਟੇ ਬੱਚੇ ਨੇ ਯਤੀਮ ਬੱਚੇ ਨੇ ਮੇਰੇ ਬੱਚੇ ਭੁੱਖ ਨਾਲ ਬਿਲਕਦੇ ਪਏ ਨੇ ਅੱਲਾ ਕੋ ਅਕਬਰ ਅੱਲਾ ਓਏ ਮਾੜਿਆਂ ਦੀ ਮਦਦ ਕੀਤਾ ਕਰ ਗਰੀਬਾਂ ਦੀ ਮਦਦ
مدد کیتا کر. آپ علیہ السلام فرماتے ہیں السعی علی الارملا والمسکین. میرے نبی فرماتے ہیں جڑا بندہ ماڑیا نو روٹی کھلاندا ہے, ماڑیا دا خیال کردا ہے, بیواں دا خیال کردا ہے, کل مجاہد فی سبیل اللہ, کل مجاہد فی سبیل اللہ. ایک بندہ ہوئے جڑا ہاتھوں تلوار پھڑ کے گھوڑے تے چڑھ کے اللہ دے راہ جو جہاد کردا پیا ہے. ایک بندہ بیواں نو روٹی لے جا کے کھلا دیندا ہے, ایندے یتیم بچیاں نو روٹی کھلا دیندا ہے. آپ فرماتے ہیں جڑا جہاد کرن والے نو اللہ نے ثواب دینے نو گھر بیٹھن عطا فرما دین گے. دعا کرو اللہ خیال کرن دی توفیق عطا فرمائے. ساڈے محلے جو کوئی بیوہ ہوئے نا ان دا خیال کریا کرو, کوئی ساڈے رشتے داراں جو بیوہ ہوئے ان دا خیال کریا کرو, بیوہ دے نال ہمدردی کریا کرو. پر افسوس در افسوس ساڈے معاشرے جو کسے دا خاوند ٹر جائے اسی اون دی زمین ہتھیاں تے پھرنے آں, اسی انو ککھاں دی چگی چبٹان تے پھرنے آں. اللہ کو اکبر اللہ. اے نہیں نہیں نہیں, ماڑیاں دا خیال کریا کر. تو ماڑیاں دا خیال کرے گا آسمان دا رب تیرا خیال کرے گا, تو ماڑیاں دے دکھ دور کرے گا اللہ تیرے دکھ دور کر دین گے. اللہ کو اکبر اللہ. ادھر کہندی کفل میرے بچے بڑے بھوکے نے, میرے کول اپنے بچیاں دی بھوک نہیں ویکھی جا رہی. اے کفل کچھ پیسے دے دے میں اپنے بچیاں نو روٹی کھلا لواں. نبی پاک فرماندے نے مسند احمد پڑھ کے ویکھ لے. اے کفل کہندا ہے بی بی میں تیری مفتی مدد نہیں کراں گا, میں تیری فری مدد نہیں کراں گا. اے بی بی کہندی ہے اے کفل میں غریب بڑی جی عورت ہاں, میں تینوں کی دے سکنی ہاں. ایک کفل کہندا بی بی جے میرے کول مدد لینا چاہنی ہے تینوں میرے نال برائی کرنی پے گی, منہ کالا کرنا پے گا. عورت نے سنیا نا کناں نو ہاتھ لا لے, کہندی کفل کے کو جیاں باتاں کرنا پیا ہے. اے واپس جان لگی, اینوں اپنے بچیاں دے چہرے یاد آ گئے, اپنے بچیاں دے روندے چہرے یاد آ گئے, بھوک نال بلکدے چہرے یاد آ گئے. او جڑی ماں نو تو تماچے مارے, جڑی ماں نو گالیاں کڈے, جڑی ماں دی گت پٹے, او ماں وے گنام اپنے بچیاں نال کنا پیار کر دیئے. اللہ دی قسم جڑا ماں دا پیار کوئی پیار کر ہی نہیں سکتا. رشتے بڑے نے تیرے رشتے دار بڑا پیار کردے نے, چاچیاں تے ماسیاں بڑا پیار کردیاں نے, پر اللہ دی قسم جو ماں پیار کردی ہے او کوئی پیار نہیں کر سکدا. اسے کر کے کہن والا کہندا ہے ہندے دنیا تے لکھاں نے ساک یارو, ہندے دنیا تے لکھاں نے ساک یارو. اے نہیں ساک جے ماں تے ساک ورگا. اے پتر باویں زمانے دا ولی گوویں, اے نئیوں نیک ماں دے پیراں دی خاک ورگام. اے ہندے جگ تے بندے دے لکھاں سائیں, اے نہیں سایا کوئی جگ تے باپ ورگام. اے ایکو جیاں نعمتاں نے اللہ دی قسم نعمتاں بار بار نہیں لبیا کردیاں. تینوں دولتاں لب جان گیاں, تینوں کٹ کوٹھیاں کاراں لب جان گیاں, تینوں سارا کچھ لب جائے گا, ماں نہیں لبے گی. اے میں تاں کیا کرنا وا, پیسے لے کے تو پیسیاں نال بلڈنگ خرید سکنا, کاروبار خرید سکنا, تجارت کر سکنا. اے ویرا گواں تے کہہ سکنا وا تو اپنی بیوی وی لے آ سکنا, پر اللہ دی قسم کسے بازار چوں پیسے لے کے چلا جا تو بڈھی ماں دا پیار نہیں لے آ سکنا, اپنے بڈھے باپ دی شفقت نہیں لے آ سکنا. اسے کر کے کہن والا کہندا ہے اے ماں پیو ورگی دنیا اندر ماں پیو ورگی اور نعمت کوئی. اے جے ٹر گئے تے پھر پچھتائی, پر ویلا لنگ گیوئی.
ਅੱਜ ਕਦਰ ਕਰ ਲੈ ਆ ਵੇਖਣਾ ਕਿ ਫੁੱਲ ਕਹਿੰਦਾ ਬੀਬੀ ਤੈਨੂੰ ਮੇਰੇ ਨਾਲ ਗੁਣਾ ਕਰਨਾ ਪੈਗਾ ਇਹ ਬੀਬੀ ਕਹਿੰਦੀ ਹੈ ਓਏ ਕਿਫਲ ਮੈਂ ਗੁਣਾ ਕਿਵੇਂ ਕਰ ਸਕਣੀ ਆ ਮੈਂ ਤਾਂ ਅੱਜ ਤੱਕ ਗੁਣਾ ਕੀਤਾ ਹੀ ਕੋਈ ਨਹੀਂ ਕਿਫਲ ਕਹਿੰਦਾ ਬੀਬੀ ਜੇ ਮੱਤਾਂ ਲੈਣੀਆਂ ਜੇ ਪੈਸੇ ਲੈਣੇ ਤੈਨੂੰ ਬੁਰਾਈ ਕਰਨੀ ਪੈ ਗਈ ਨਾ ਅੱਲਾਹ ਕੋ ਅਕਬਰ ਅੱਲਾਹ ਮੇਰੇ ਨਬੀ ਫਰਮਾਉਂਦੇ ਨੇ ਔਰਤ ਮਜਬੂਰ ਹੋ ਗਈ ਔਰਤ ਮਜਬੂਰ ਹੋ ਗਈ ਓਏ ਮਾਂ ਆਪਣੇ ਬੱਚਿਆਂ ਦੀ ਖਾਤਰ ਮਜਬੂਰ ਹੋ ਹੀ ਜਾ ਕਰਦੀ ਹੈ ਮਾਵਾਂ ਕੋਲ ਆਪਣੇ ਬੱਚਿਆਂ ਦੇ ਦੁੱਖ ਨਹੀਂ ਵੇਖੇ ਜਾਂਦੇ ਅੱਲਾਹ ਕੋ ਅਕਬਰ ਅੱਲਾਹ ਇਹ ਕਹਿੰਦੀ ਹੈ ਕਿਫਲ ਇੰਜ ਕਰਨਾ ਪੈਸੇ ਦੇ ਦੇ ਮੈਂ ਘਰੇ ਜਾ ਕੇ ਆਪਣੇ ਬੱਚਿਆਂ ਨੂੰ ਰੋਟੀ ਖਿਲਾ ਕੇ ਤੇਰੇ ਕੋਲ ਆ ਜਾਂਦੀ ਹਾਂ ਮਾਂ ਦੇ ਦਿਲ ਤੇ ਕੀ ਬੀਤ ਰਿਹਾ ਹੁਣ ਅੱਜ ਤਾਂ ਮਾਂ ਤੇ ਕਿਆਮਤ ਟੁੱਟਣ ਵਾਲੀ ਅੱਲਾਹ ਅਕਬਰ ਅੱਲਾਹ ਕਹਿੰਦੀ ਹੈ ਮੈਨੂੰ ਪੈਸੇ ਦੇ ਦੇ ਕਿਫਲ ਨੇ ਨਾ 60 ਦਿਨਾਰ ਦੇ 60 ਦਿਰਮ ਦਿੱਤੇ ਜਾ ਚਲੀ ਜਾ ਆਪਣੇ ਬੱਚਿਆਂ ਨੂੰ ਰੋਟੀ ਖਿਲਾ ਲੈ ਤੇ ਮੇਰੇ ਨਬੀ ਬਿਆਨ ਕਰਦੇ ਨੇ ਔਰਤ ਨੇ ਬੱਚਿਆਂ ਨੂੰ ਰੋਟੀ ਖਿਲਾਈ ਨਾ ਤੇ ਇੰਜ ਕਰਕੇ ਸ਼ਾਮਾਂ ਪੈ ਗਈਆਂ ਅੰਧੇਰਾ ਛਾ ਗਿਆ ਨਾ ਇਹ ਡਰਦੀ ਡਰਦੀ ਕਿਫਲ ਦੇ ਬੂਹੇ ਤੇ ਆ ਗਈ ਨਾ ਆ ਕੇ ਦਰਵਾਜ਼ਾ ਖਟਖਟਾਇਆ ਨਾ ਕਿਫਲ ਨੇ ਬੂਹਾ ਖੋਲਿਆ ਤੇ ਔਰਤ ਸਾਹਮਣੇ ਆ ਇਹਨੇ ਔਰਤ ਨੂੰ ਪਕੜਿਆ ਨਾ ਅਲੈਦਾ ਕਮਰੇ ਦੇ ਅੰਦਰ ਲੈ ਗਿਆ ਆਪ ਫਰਮਾਉਂਦੇ ਨੇ ਔਰਤ ਨੇ ਰੋਣਾ ਸ਼ੁਰੂ ਕਰ ਦਿੱਤਾ ਅੱਖਾਂ ਚੋਂ ਆਂਸੂ ਆਉਣ ਲੱਗ ਪਏ ਅੱਖਾਂ ਬਹਿਣ ਲੱਗ ਪਈਆਂ ਨਾ ਇਹ ਕਿਫਲ ਕਹਿੰਦਾ ਬੀਬੀ ਤੈਨੂੰ ਕੀ ਬਣ ਗਿਆ ਏ ਕਿਉਂ ਰੋਈ ਜਾ ਰਹੀ ਏ ਇਹ ਬੀਬੀ ਕਹਿੰਦੀ ਕਿਫਲ ਅੱਜ ਤੱਕ ਗੁਨਾਹ ਨਹੀਂ ਕੀਤਾ ਨਾ ਜਿਹੜਾ ਗੁਨਾਹ ਕਰਵਾਉਣ ਲੱਗਾ ਓਏ ਕਿਫਲ ਗੁਨਾਹ ਕਰਦਿਆਂ ਕਰਦਿਆਂ ਮੌਤ ਆ ਗਈ ਤੇ ਅੱਲਾਹ ਦੇ ਸਾਹਮਣੇ ਕਿਹੜਾ ਮੂੰਹ ਲੈ ਕੇ ਜਾਏਗਾ ਕਦੀ ਤੂੰ ਹੀ ਸੋਚਿਆ ਗੁਨਾਹ ਕਰਦਿਆਂ ਕਰਦਿਆਂ ਜ਼ਨਾ ਕਰਦਿਆਂ ਕਰਦਿਆਂ ਮੌਤ ਆ ਗਈ ਸ਼ਰਾਬਾਂ ਪੀਂਦਿਆਂ ਪੀਂਦਿਆਂ ਮੌਤ ਆ ਗਈ ਡਕੇਟੀਆਂ ਕਰਦਿਆਂ ਕਰਦਿਆਂ ਮੌਤ ਆ ਗਈ ਏਰਾ ਫੇਰੀਆਂ ਮਾਰਦਿਆਂ ਮਾਰਦਿਆਂ ਮੌਤ ਆ ਗਈ ਅੱਲਾਹ ਦੇ ਸਾਹਮਣੇ ਕੀ ਮੂੰਹ ਲੈ ਕੇ ਜਾਏਗਾ ਮੇਰੇ ਨਬੀ ਫਰਮਾਉਂਦੇ ਨੇ ਜਾਂ ਸਹੀ ਮੁਸਲਿਮ ਪੜ੍ਹ ਕੇ ਵੇਖ ਲੈ ਯੂਬਾਸੁ ਕੁੱਲੂ ਅਬਦਿਨ ਅਲਾਮਾ ਮੌਤ ਆਲੇਗੀ ਬੰਦਾ ਜਿਹੜਾ ਕੰਮ ਕਰਦਾ ਮੌਤ ਹੋਏਗਾ ਜੋ ਕੰਮ ਕਰਦਾ ਖੜਾ ਕੀਤਾ ਜਾਏਗਾ ਮਰਨਾ ਤਾਂ ਹੈਗਾ ਅੱਲਾ ਦੁਆ ਕਰੋ ਨੇਕ ਮੌਤ ਨਸੀਬ ਫਰਮਾ ਜੇ ਚੋਰੀ ਕਰਦਿਆਂ ਮੌਤ ਆ ਗਈ ਤੇ ਫਿਰ ਜੇ ਸ਼ਰਾਬ ਪੀਂਦਿਆਂ ਮੌਤ ਆ ਗਈ ਤੇ ਫਿਰ ਕੁੰਡੇ ਮਾਰ ਕੇ ਲੋਕ ਵੈਸੇ ਸ਼ਰਾਬ ਤਾਂ ਪੀ ਲੈਂਦੇ ਨੇ ਨਾ ਸਾਨੂੰ ਕੋਈ ਵੇਖਦਾ ਨਹੀਂ ਪਿਆ ਉਹ ਰੱਬ ਤੇਰੇ ਸੀਨੇ ਦੇ ਰਾਤ ਨੂੰ ਵੀ ਜਾਣਦਾ ਉਹਦੇ ਤੋਂ ਕਿਵੇਂ ਲੋਕ ਛਕਣੇ ਓਏ ਚੋਰੀ ਸ਼ਰਾਬ ਪੀਂਦਿਆਂ ਪੀਂਦਿਆਂ ਮੌਤ ਆ ਗਈ ਅੱਲਾ ਦੀ ਕਸਮੇ ਮੇਰਾ ਨਬੀ ਫਰਮਾ ਰਿਹਾ ਸ਼ਰਾਬ ਪੀਂਦਾ ਹੀ ਖੜਾ ਕੀਤਾ ਜਾਏਗਾ ਜ਼ਰਾਂ ਕਰਦੀ ਖੜਾ ਕੀਤਾ ਜਾਏਗਾ ਦੁਆ ਕਰੋ ਅੱਲਾ ਬੁਰੀ ਮੌਤ ਕੋਲੋਂ ਮਹਿਫੂਜ਼ ਫਰਮਾਏ ਅੱਲਾ ਕੁਰਾਨ ਪੜ੍ਹਦਿਆਂ ਮੌਤ ਆ ਜਾਏ ਅੱਲਾ ਤਹੱਜਦ ਪੜ੍ਹਦਿਆਂ ਮੌਤ ਆ ਜਾਏ ਅੱਜ ਹੀ ਨਾ ਮੈਂ ਇੱਕ ਵੀਡੀਓ ਵੇਖ ਰਿਹਾ ਸੀ ਇੱਕ ਬਾਬਾ ਰਾਤ ਨੂੰ ਉੱਠਿਆ ਰਾਤ ਨੂੰ ਉੱਠ ਕੇ ਤਹੱਜਦ ਦਾ ਟਾਈਮ ਹੈ ਇਹ ਤਹੱਜਦ ਦੀ ਨਮਾਜ਼ ਪੜ੍ਹਦਿਆਂ ਨਾ ਇਹਨੇ ਨਮਾਜ਼ ਪੜ੍ਹ ਲਈ ਇੱਕ ਪਾਸੇ ਸਲਾਮ ਫੇਰਿਆ ਹੈ ਅਤੇ ਦੂਸਰੇ ਪਾਸੇ ਸਲਾਮ ਫੇਰਨ ਲੱਗਾ ਅਤੇ ਰੂਹ ਪਰਵਾਦ ਹੋ ਗਈ ਦੁਆ ਕਰੋ ਅੱਲਾ ਇਹੋ ਜਿਹੀ ਮੌਤ ਨਸੀਬ ਫਰਮਾ ਦੇ ਅੱਲਾ ਤਹੱਜਦ ਪੜ੍ਹਦੇ ਆ ਮੌਤ ਆ ਜਾ ਤੇ ਗੌਰ ਕਰਿਆ ਜੇ ਔਰਤ ਸਮਝਾਉਣ ਲੱਗ ਪਈ ਨਾ ਓਏ ਕਿਫਲ ਡਰ ਜਾ ਅੱਲਾ ਕੋਲੋਂ ਡਰ ਜਾ ਉਹ ਰੱਬ ਦੀ ਲਾਠੀ ਬੜੀ ਬੇਆਵਾਜ਼ ਹੀ ਉਹ ਫੜਨ ਤੇ ਆਵੇ ਵੱਡਿਆਂ ਵੱਡਿਆਂ ਨੂੰ ਫਲ ਲਿੱਤਾ ਕਰਦਾ ਓਏ ਕਿਫਲ ਰੱਬ ਕੋਲੋਂ ਡਰ ਜਾ ਕਿਫਲ ਨੂੰ ਇਹਨੇ ਇਹੋ ਜਿਹੀ ਤਕਰੀਰ ਕੀਤੀ ਨਾ ਇਹੋ ਜਿਹਾ ਆਵਾਜ਼ ਕੀਤਾ ਨਾ ਕਿਫਲ ਦੇ ਦਿਲ ਦੀ ਦੁਨੀਆ ਬਦਲ ਗਈ ਨਾ ਅੱਲਾ ਕੋ ਅਕਬਰ ਅੱਲਾ ਕਿਫਲ ਕਹਿੰਦਾ ਬੀਬੀ ਮੇਰੇ ਘਰੋਂ ਚਲੀ ਜਾ ਮੇਰੇ ਘਰੋਂ ਚਲੀ ਜਾ ਇਹ ਬੀਬੀ ਚਲੀ ਗਈ ਨਾ ਕਿਫਲ ਨੇ ਅੱਲਾਹ ਦੇ ਨਾਲ ਕਾਨ ਮਿਲਾ ਦਿੱਤੀ ਉਹ ਰੱਬ ਆਪਣੇ ਬੰਦਿਆਂ ਨੂੰ ਦੁਦਕਾਰਦਾ ਨਹੀਂ ਨਾ ਉਹ ਇਹ ਨਹੀਂ ਕਹਿੰਦਾ ਸਾਰੀ ਜ਼ਿੰਦਗੀ ਮੁਖਾਲਫਤਾਂ ਕਰਦਾ ਰਿਹਾ ਸਾਰੀ ਜ਼ਿੰਦਗੀ ਨਾ ਫਰਮਾਨੀਆਂ ਕਰਦਾ ਰਿਹਾ ਅੱਜ ਤੈਨੂੰ ਮੈਂ ਯਾਦ ਆ ਗਿਆ ਵਾ ਨਹੀਂ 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 ਉਹਦਾ ਕੀ ਨਾ ਰਹਿ ਵਕਾਲ ਰੱਬੁਕੁਮ ਦੂਨੀ ਅਸਤਾ ਜੀ ਬੁਲਾਕੁਮ ਅੱਲਾਹ ਫਰਮਾਨਦੇ ਨੇ ਓਏ ਅੱਜ ਮੰਗ ਲੈ ਜੋ ਕੁਝ ਚਾਹਨਾ ਵਾਅਦਾ ਮਾਰਦਾ ਹੈ ਨਾ ਅੱਲਾ ਸਾਨੂੰ ਉੱਠਣ ਦੀ ਤੌਫੀਕ ਅਤਾ ਫਰਮਾਏ ਉਹ ਪਤਾ ਕੀ ਕਹਿੰਦਾ ਓਏ ਅੱਜ ਮੰਗ ਲੈ ਜੋ ਕੁਝ ਚਾਹਨਾਂ ਓਏ ਤੇਰਾ ਰੱਬ ਗਾਮ ਕਿਉਂ ਸ਼ਰਮਾਨਾਂ ਓਏ ਕਿਉਂ ਗੈਰਾਂ ਦੇ ਦਰ ਜਾਨਾਂ ਪੜ ਲਾ ਇਲਾਹਾਂ ਇਲਲਾਹ ਓਏ ਮਾਰਾਂ ਸਦ ਮੈਂ ਆਪ ਸਵਾਲੀ ਨੂੰ ਓਏ ਦੇਵਾਂ ਦਾਨ ਨਾ ਮੋੜਾਂ ਹਾਲੀ ਨੂੰ
ਓਏ ਕਿਉਂ ਛੱਡਿਆ ਮੇਰੇ ਦਰਿਆਲੀ ਨੂੰ ਪੜ ਲਾ ਇਲਾਹਾ ਇਲਾਹ ਓਏ ਰਮਨ ਜਾਗਦ ਮੈਂ ਕਦੀ ਸੌਂਦਾ ਨਹੀਂ ਅੱਲਾ ਪ੍ਰਮੰਤ ਨੀ ਓਏ ਦਿਨੇ ਆਮ ਰਾਤ ਆਣਾ ਦੁਪਹਿਰੇ ਆਣਾ ਸ਼ਾਮ ਆਮ ਹਜ਼ਾਂ ਚੋਂ ਆਮ ਬਹਾਰ ਚੋਂ ਆਮ ਜਦੋਂ ਤੇਰਾ ਦਿਲ ਕਰੇ ਉਦੋਂ ਆਣਾ ਮੇਰੇ ਬੂਹੇ ਤੇ ਆਮ ਓਏ ਰਮਨ ਜਾਗਦ ਮੈਂ ਕਦੀ ਸੌਂਦਾ ਨਹੀਂ ਓਏ ਰਾਖੀ ਜਗਦੀ ਕਰਾਮ ਅੰਗ ਲਾਉਂਦਾ ਨਹੀਂ ਓਏ ਤੂੰ ਤਾਂ ਫਿਰ ਵੀ ਮੇਰੇ ਬੂਹੇ ਆਉਂਦਾ ਨਹੀਂ ਪੜ ਲਾ ਇਲਾਹਾ ਇਲਾਹ ਕਹਿੰਦਾ ਯਾ ਅੱਲਾ ਮੈਂ ਬੜਾ ਬੰਦਾ ਬੁਰਾ ਬਹੁਤ ਬੁਰਾ ਬੰਦਾ ਅੱਲਾ ਬੰਦਾ ਤੇਰਾ ਵਾਂ ਚਾਹੇ ਗੰਦਾ ਵਾਂ ਯਾ ਅੱਲਾ ਚਾਹੇ ਗੰਦਾ ਵਾਂ ਪਰ ਤੇਰਾ ਬੰਦਾ ਵਾਂ ਅੱਲਾ ਸੋਹਣਿਆ ਮੈਂ ਤੇਰੇ ਬੂਹੇ ਤੇ ਆ ਗਿਆ ਵਾਂ ਅੱਲਾ ਮੈਨੂੰ ਮੁਆਫ਼ ਕਰ ਦੇ ਅੱਲਾ ਕਦੋਂ ਆਪਣੇ ਬੰਦਿਆਂ ਨੂੰ ਰੋਕਦਾ ਅੱਲਾ ਕਦੋਂ ਮਨਾ ਕਰਦਾ ਬਲਕਿ ਮੈਂ ਤਾਂ ਕਿਆ ਕਰਨਾ ਵਾਂ ਓਏ ਤੇਰੇ ਵਾਲ ਚਿੱਟੇ ਹੋ ਜਾਣ ਤੇਰੀ ਦਾੜੀ ਚਿੱਟੀ ਹੋ ਜਾ ਆ ਤੇਰੇ ਦੰਦ ਡਿੱਗ ਪੈਣ ਆ ਕੰਨਾਂ ਤੋਂ ਸੁਣਨਾ ਬੰਦ ਕਰ ਦੇ ਹੱਥਾਂ ਪੈਰਾਂ 'ਚੋਂ ਲਰਜ਼ਾ ਧਾਰੀ ਹੋ ਜਾਏ ਨਾ ਰੋਟੀ ਖਾਵੇਂ ਅਦਮ ਨਾ ਹੋਵੇ ਤੇਰੀ ਕਮਰ ਚੁੱਕ ਜਾ ਹੱਥ 'ਚੋਂ ਡਾਂਗ ਆ ਜਾ ਸਾਰੇ ਤੇ ਤੋਂ ਅੱਗਾਂ ਫੇਰ ਜਾਣ ਪੁੱਤਰ ਵੀ ਛੋੜ ਜਾਣ ਆਪਣੇ ਵੀ ਛੋੜ ਜਾਣ ਬੇਗਾਨੇ ਵੀ ਛੋੜ ਜਾਣ ਅੱਧੀ ਰਾਤ ਦਾ ਟਾਈਮ ਹੋਵੇ ਦਿਨੇ ਨਹੀਂ ਲੋਕਾਂ ਦੇ ਸਾਹਮਣੇ ਨਹੀਂ ਅੱਧੀ ਰਾਤ ਦਾ ਟਾਈਮ ਹੋਵੇ ਆਪਣੇ ਅੱਲਾ ਦੇ ਸਾਹਮਣੇ ਬੈਠਾ ਹੋਵੇ ਆਪਣੇ ਰੱਬ ਦੇ ਸਾਹਮਣੇ ਜਾ ਕੇ ਬਹਿ ਜਾ ਅੱਲਾ ਸੋਹਣਿਆ ਪਾਪੀਆਂ ਗੁਨੇਗਾਰਾਂ ਪਰ ਤੇਰਾ ਦਰ ਛੱਡ ਕੇ ਕਿੱਥੇ ਜਾਵਾਂ ਤੇਰੇ ਤੋਂ ਇਲਾਵਾ ਕਿਹਨੂੰ ਪੁਕਾਰਾਂ ਉੱਤੋਂ ਆਵਾਜ਼ ਆਉਂਦੀ ਏ ਐ ਮੇਰੇ ਮਲਾਕਾਂ ਵੇਖੋ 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 ਇਹਦੀ ਜ਼ਿੰਦਗੀ ਦਾ ਇੱਕ ਇੱਕ ਨਕਸ਼ਾ ਮੇਰੇ ਸਾਹਮਣੇ ਆ ਇਹਦੀ ਕਿਤਾਬ ਦਾ ਇੱਕ ਇੱਕ ਵਰਕਾ ਮੇਰੇ ਸਾਹਮਣੇ ਆ ਇਹਨੇ ਫਲਾਂ ਜਗ੍ਹਾ ਤੇ ਵੀ ਬਗਾਵਤ ਕੀਤੀ ਇਹਨੇ ਫਲਾਂ ਜਗ੍ਹਾ ਤੇ ਵੀ ਨਾ ਫਰਮਾਨੀ ਕੀਤੀ ਪਰ ਐ ਮੇਰੇ ਮਲਾਕਾ ਅੱਜ ਮੇਰੇ ਬੂਹੇ ਤੇ ਆ ਗਿਆ ਏ ਮੈਂ ਦੇ ਚਿੱਟੇ ਵਾਲਾਂ ਦਾ ਹਯਾ ਕਰਕੇ ਜ਼ਿੰਦਗੀ ਦੇ ਸਾਰੇ ਗੁਨਾਹ ਹੀ ਮੁਆਫ਼ ਕਰ ਦਿੱਤੇ ਨੇ ਔਲਾਦ ਆਪਣੇ ਮਾਂ ਬਾਪ ਦੇ ਚਿੱਟੇ ਵਾਲਾਂ ਦਾ ਹਯਾ ਨਹੀਂ ਕਰਦੀ ਅਸਮਾਨ ਦਾ ਰੱਬ ਆਪਣੇ ਬੰਦਿਆਂ ਦੇ ਚਿੱਟੇ ਵਾਲਾਂ ਦਾ ਹਯਾ ਕਰਦਾ ਓਏ ਰੋਣਾ ਤਾਂ ਬੜੀ ਦੂਰ ਦੀ ਗੱਲ ਏ ਰੋਣਾ ਤਾਂ ਬੜੀ ਦੂਰ ਦੀ ਗੱਲ ਏ ਪਰ ਕਿਸਮਤ ਵਾਲੇ ਨੇ ਜਿਹੜਾ ਰੋਇਆ ਕਰਦੇ ਨੇ ਮੇਰੇ ਨਬੀ ਫਰਮਾਨ ਨੇ ਤੂੰ ਬਾਲੀਮਨ ਬਕਾਮ ਬਲੂ ਬਾਲੀਮਨ ਬਕਾਮ ਉਸ ਬੰਦੇ ਵਾਸਤੇ ਬਹੁਤ ਵੱਡੀ ਖੁਸ਼ਖਬਰੀ ਏ ਜਿਹੜਾ ਰੋਇਆ ਨਾ ਜਿਹੜਾ ਰੋਇਆ ਨਾ ਮਹਿਬੂਬਾ ਰੋਣ ਵਾਲਿਆਂ ਨੂੰ ਮਿਲੇਗਾ ਕੀ ਨਾਮ ਆਪ ਪ੍ਰਮੰਤ ਨੇ ਸਾਬਾ ਤੂੰ ਯਜ਼ਿਲੂ ਗੁਮੁਰ ਲਾਗੂ ਫੀ ਜ਼ਿਲਗੀ ਯੌਮਾ ਲਾ ਜ਼ਿਲਾ ਇਲਾ ਜ਼ਿਲੂ ਗੂ ਕੱਲ ਕਿਆਮਤ ਦਾ ਦਿਨ ਹੋਏਗਾ ਅੱਲਾ ਸੱਤਾਂ ਨੂੰ ਅਰਸ਼ ਦਾ ਸਾਇਆ ਨਸੀਬ ਕਰ ਦੇਣਗੇ ਦੁਆ ਕਰੋ ਅੱਲਾ ਸਾਨੂੰ ਸ਼ਾਮਲ ਫਰਮਾ ਲੈ ਹਾਂਜੀ ਲੈਣਾ ਹੈ ਨਾ ਇੱਕ ਬੰਦਾ ਉਹ ਆਪ ਫਰਮਾਨ ਦੇ ਨਾ ਰਜੁਲੁਨ ਜ਼ਕਰ ਅੱਲਾ ਕਾ ਖਾਲੀਅਨ ਫਫਾਜ਼ਤ ਇਨਾਹੂ ਇੱਕ ਬੰਦਾ ਰਾਤ ਨੂੰ ਬੈਠਾ ਸਾਰੇ ਸੁੱਤੇ ਪੈਣੇ ਧੀਆਂ ਪੁੱਤਰ ਸੁੱਤੇ ਪੈਣੇ ਸਾਰਾ ਟੱਬਰ ਸੁੱਤਾ ਪਿਆ ਇਹਨੇ ਵੇਖਿਆ ਨਾ ਹੁਣ ਸਾਰੇ ਸੌਂ ਗਏ ਨੇ ਤੇ ਮਾਨਤੀਆ ਖੜਾ ਹੋਇਆ ਮਾਨਤੀਆ ਖੜਾ ਹੋ ਕੇ ਇਹਨੇ ਵਜ਼ੂ ਕੀਤਾ ਮੁਸੱਲਾ ਡਾਇਆ ਮੁਸੱਲਾ ਡਾ ਕੇ ਇਹ ਨਮਾਜ਼ ਪੜ੍ਹਦਾ ਪਿਆ ਆਪਣੇ ਗੁਨਾਹਾਂ ਨੂੰ ਯਾਦ ਕਰ ਰਿਹਾ ਰੱਬ ਦੀ ਰਹਿਮਤ ਨੂੰ ਯਾਦ ਕਰ ਰਿਹਾ ਤੇ ਯਾਦ ਕਰਦਿਆਂ ਕਰਦਿਆਂ ਅੱਖਾਂ ਬਹਿਣ ਲੱਗ ਪਈਆਂ ਨੇ ਉੱਤੋਂ ਆਵਾਜ਼ ਆਉਂਦੀ ਮੈਂ ਤੇਰੀ ਜ਼ਿੰਦਗੀ ਦੇ ਸਾਰੇ ਗੁਨਾਹ ਹੀ ਮੁਆਫ਼ ਫਰਮਾ ਦਿੱਤੇ ਨੇ ਯਾਦ ਤੈਨੂੰ ਮੁਆਫ਼ ਵੀ ਕਰ ਦਿੱਤਾ ਏ ਤੇ ਕੱਲ ਕਿਆਮਤ ਦਾ ਦਿਨ ਹੋਏਗਾ ਅਸੀਂ ਦਾ ਠੰਡਾ ਸਾਇਆ ਵੀ ਨਸੀਬ ਕਰ ਦਿਆਂਗਾ ਬਲਕਿ ਮੈਂ ਤਾਂ ਕਿਆ ਕਰਨਾ ਕੱਪੜੇ ਧੋਣ ਵਾਸਤੇ ਨਾ ਦੋ ਕੁ ਬਾਲਟੀਆਂ ਪਾਣੀ ਲੱਗ ਜਾਂਦੀਆਂ ਕਿਉਂ ਜਾਂ ਚੁਸਦੀ ਕਿਵੇਂ ਬਾਤ ਹੈ ਨਾ ਕੱਪੜੇ ਧੋਣ ਵਾਸਤੇ ਦੋ ਬਾਲਟੀਆਂ ਪਾਣੀ ਦੀਆਂ ਲੱਗਦੀਆਂ ਨੇ ਫਿਰ ਸਾਡੀਆਂ ਮਾਵਾਂ ਮਾਈਆਂ ਮਾਵਾਂ ਭੈਣਾਂ ਦੀ ਨਾ ਮਿਹਨਤ ਵੱਖਰੀ ਕਿਤੇ ਸਰਫ ਲੱਗ ਰਿਹਾ ਕਿਤੇ ਸਾਬਣ ਲੱਗ ਰਿਹਾ ਕਿਤੇ ਬੁਰਸ਼ ਵੱਜ ਰਹੇ ਨੇ ਕਿਤੇ ਮਸ਼ੀਨ ਚੱਲ ਰਹੀ ਫਿਰ ਜਾ ਕੇ ਕੱਪੜੇ ਸਾਫ਼ ਹੁੰਦੇ ਨੇ ਅੱਲਾ ਫਰਮਾਉਂਦੇ ਨੇ ਕੱਪੜੇ ਧੋਣ ਵਾਸਤੇ ਦੋ ਬਾਲਟੀਆਂ ਪਾਣੀ ਦੀਆਂ ਲੱਗਦੀਆਂ ਨੇ ਐ ਮੇਰੇ ਬੰਦੇ ਮੇਰੇ ਸਾਹਮਣੇ ਆ ਕੇ ਬਹਿ ਜਾ ਆਪਣੀ ਅੱਖ ਦੇ ਵਿੱਚੋਂ ਮੱਖੀ ਦੇ ਪਰਜ ਨਾ ਆਸੂ ਕੱਢ ਲੈ ਜਿਹੜਾ ਤੇਰੀ ਅੱਖ ਦੇ ਪਿਆਲੇ 'ਚੋਂ ਵੀ ਬਾਹਰ ਨਾ ਹੋਵੇ ਸਿਰਫ ਤੇਰੀ ਅੱਖ ਦਾ ਪਿਆਲਾ ਹੀ ਜਨਾਬ ਪਾਣੀ ਦਾ ਭਰਿਆ ਜਾ ਤੇਰਾ ਡੇਲਾ ਹੀ ਗਿੱਲਾ ਹੋ ਜਾ ਮੈਂ ਉਸ ਆਂਸੂ ਦੀ ਵਜ੍ਹਾ ਕਰਕੇ ਤੇਰੀ 70-80 ਸਾਲ ਦੀ ਜ਼ਿੰਦਗੀ ਦੇ ਗੁਨਾਹ ਸਾਫ਼ ਕਰਕੇ ਰੱਖ ਦੇਵਾਂਗਾ ਦੋਸਤਾ
ਕਦੀ ਆਪਣੇ ਰੱਬ ਦੇ ਬੂਹੇ ਤੇ ਜਾ ਕੇ ਰੋ ਲਿਆ ਕਰ। ਇੱਧਰ ਕਿਫਲ ਨੇ ਦੁਆ ਮਾਰ ਲਿੱਤਾ, ਕਹਿੰਦਾ ਅੱਲਾ ਸੋਹਣਿਆ ਮੈਂ ਪਾਪੀ ਸਹੀ, ਮੈਂ ਗੁਨੇਗਾਰ ਸਹੀ, ਮੈਂ ਗੰਦਾ ਸਹੀ, ਮੈਂ ਬੁਰਾ ਸਹੀ, ਪਰ ਤੇਰਾ ਦਰ ਤੋਂ ਅਲਾਵਾ ਜਾਵਾਂ ਕਿੱਥੇ? ਮੌਲਕਾ ਮੈਂ ਤੇਰਾ ਬੂਹਾ ਨਹੀਂ ਛੱਡਾਂਗਾ, ਮੈਂ ਤੇਰਾ ਦਰ ਨਹੀਂ ਛੱਡਾਂਗਾ। ਅੱਲਾ ਸੋਹਣਿਆ ਮੈਨੂੰ ਮਾਫ ਕਰ ਦੇ, ਅੱਲਾ ਮੈਨੂੰ ਮਾਫ ਕਰ ਦੇ। ਉਹ ਕਦੋਂ ਕਹਿੰਦਾ ਤੂੰ ਕਿਉਂ ਆਇਆ ਏ? ਬਲਕਿ ਮੇਰੇ ਨਬੀ ਫਰਮਾਉਂਦੇ ਨੇ ਜਦੋਂ ਕੋਈ ਗੁਨੇਗਾਰ ਬੰਦਾ ਅੱਲਾ ਦੇ ਸਾਹਮਣੇ ਆ ਕੇ ਮੁਆਫੀਆਂ ਮੰਗਦਾ, ਅਸਮਾਨ ਵਾਲੇ ਦੇ ਸਾਹਮਣੇ ਆ ਕੇ ਤੌਬਾ ਕਰਦਾ, ਅੱਲਾ ਪਾਕ ਨੂੰ ਇੰਨੇ ਚਾਹ ਚੜ ਜਾਂਦੇ ਨੇ। ਕਿੰਨੇ ਚਾਹ ਚੜਦੇ ਨੇ? ਆਪ ਫਰਮਾਉਂਦੇ ਨੇ ਇੱਕ ਬੰਦਾ ਊਂਟਣੀ ਤੇ ਬੈਠ ਕੇ ਇੰਜ ਕਰਕੇ ਰੇਗਿਸਤਾਨ ਚੋਂ ਸਫ਼ਰ ਕਰਦਾ ਪਿਆ ਏ। ਚੱਲਦਿਆਂ ਚੱਲਦਿਆਂ ਇਹਨੇ ਨਖਲਸਤਾਨ ਵੇਖਿਆ ਏ, ਉੱਥੇ ਬੈਠ ਗਿਆ ਏ ਨਾ। ਇੱਥੇ ਜਾ ਕੇ ਊਂਟਣੀ ਤੋਂ ਉਤਰਿਆ, ਆਪਣੀ ਊਂਟਣੀ ਬਿਠਾਈਏ, ਆਪ ਥੱਲੇ ਉਤਰਿਆ, ਉੱਥੇ ਜਾ ਕੇ ਖਜੂਰ ਦੇ ਨਾਲ ਟਾਸਣਾ ਲਾਇਆ ਸੂ। ਆਪ ਪਰਮਾਤਮਾ ਨੇ ਇਹਨੂੰ ਨੀਂਦ ਆ ਗਈ ਏ, ਇਹ ਸੌਂ ਗਿਆ ਏ ਨਾ। ਇਹਦਾ ਊਂਟ ਅੱਗੇ ਪਿੱਛੇ ਹੋ ਗਿਆ ਏ, ਥੋੜ੍ਹੀ ਦੇਰ ਗੁਜ਼ਰੀ ਏ, ਇਹ ਵੇਖਦਾ ਕੀ ਏ, ਅੱਖ ਖੁੱਲ ਗਈ ਏ, ਇਹ ਆਪਣਾ ਊਂਟ ਲੱਭਦਾ ਏ, ਪਰ ਊਂਟ ਲੱਭਦਾ ਕੋਈ ਨਹੀਂ ਪਿਆ ਨਾ। ਅੱਲਾ ਕੋ ਅਕਬਰ ਅੱਲਾ। ਆਪ ਪਰਮਾਤਮਾ ਨੇ ਕਦੀ ਇੱਧਰ ਵੇਖਦਾ, ਕਦੀ ਇੱਧਰ ਵੇਖਦਾ, ਊਂਟ ਨਜ਼ਰ ਨਹੀਂ ਆ ਰਿਹਾ ਨਾ। ਖਾਣ ਪੀਣ ਦਾ ਸਮਾਨ ਇਹ ਸਾਰੇ ਦਾ ਸਾਰਾ ਊਂਟ ਦੇ ਉੱਤੇ ਆਣਾ। ਹੁਣ ਕਹਿੰਦਾ ਊਂਟ ਨਾ ਲੱਭਿਆ, ਨਾ ਅੱਗੇ ਜਾ ਸਕਣਾ ਵਾ, ਨਾ ਪਿੱਛੇ ਜਾ ਸਕਣਾ ਵਾ। ਅੱਗੇ ਵੀ ਰੇਤ ਦਾ ਦਰਿਆ, ਪਿੱਛੇ ਵੀ ਰੇਤ ਦਾ ਦਰਿਆ, ਇੱਥੇ ਬਹਿ ਕੇ ਮੈਂ ਤਾਂ ਮਰਿਆ ਮਰਾਇਆ। ਆਪ ਪਰਮਾਤਮਾ ਨੇ ਉੱਥੇ ਬੈਠ ਕੇ ਇਹ ਫਿਰ ਇੰਜ ਕਰਕੇ ਢੋਂ ਲਾ ਕੇ ਬੈਠ ਜਾਂਦਾ ਏ। ਨਬੀ ਪਾਕ ਪਰਮਾਤਮਾ ਨੇ ਇਹ ਬੇਦਾਰ ਹੁੰਦਾ, ਇਹਦਾ ਊਂਟ ਇਹਦੇ ਸਾਹਮਣੇ ਖੜਾ ਹੁੰਦਾ, ਇਹ ਊਂਟ ਨੂੰ ਵੇਖ ਕੇ ਇੰਜ ਕਰਕੇ ਕਹਿੰਦਾ ਅੱਲਾ ਤੂੰ ਮੇਰਾ ਬੰਦਾ ਏ, ਮੈਂ ਤੇਰਾ ਰੱਬ ਆ, ਅੱਲਾ ਤੂੰ ਮੇਰਾ ਬੰਦਾ ਏ। ਇਹਨੂੰ ਚਾਹ ਚੜ ਜਾਂਦੇ ਨੇ, ਇੰਨਾ ਚਾਹ ਚੜਦਾ ਏ, ਇਹਨੂੰ ਇਹ ਵੀ ਨਹੀਂ ਪਤਾ ਲੱਗਦਾ ਪਿਆ ਇਹ ਕਹਿੰਦਾ ਕੀ ਪਿਆ। ਕਹਿੰਦਾ ਅੰਤਾ ਰੱਬ ਅੰਤਾ ਅਬਦੀ ਵਾ ਅਨਾ ਰੱਬੂ ਕਾਮ, ਅੰਤਾ ਅਬਦੀ ਵਾ ਅਨਾ ਰੱਬੂ ਕਾਮ। ਇਹਨੂੰ ਪਤਾ ਨਹੀਂ ਲੱਗਦਾ ਨਾ। ਅੱਲਾ ਕੋ ਅਕਬਰ ਅੱਲਾ। ਓਏ ਜਿਵੇਂ ਚਾਹ ਚੋਂ ਇਹਨੂੰ ਪਤਾ ਨਹੀਂ ਲੱਗਦਾ ਪਿਆ ਨਾ, ਅੱਲਾ ਦੇ ਪਾਕ ਪੈਗੰਬਰ ਫਰਮਾਉਂਦੇ ਨੇ ਉਹਨਾਂ ਚਾਹ ਇਸ ਬੰਦੇ ਨੂੰ ਨਹੀਂ ਚੜਦਾ ਨਾ, ਜਿੰਨਾ ਚਾਹ ਅੱਲਾ ਕੋਲ ਕੋਈ ਮਾਫੀ ਮੰਗੇ ਤੇ ਸਮਾਨ ਦੇ ਰੱਬ ਨੂੰ ਚਾਹ ਚੜ ਜਾਂਦੇ ਨੇ। ਓਏ ਵੀਰਾ ਮਾਫੀ ਮੰਗ ਲਿੱਤਾ ਕਰਨਾ, ਅੱਲਾ ਕੋਲ ਡਰ ਜਾ, ਤੇਰੀ ਜ਼ਿੰਦਗੀ ਦਾ ਪਤਾ ਕੋਈ ਨਹੀਂ, ਕਿਹੜੇ ਸਾਏ ਮੁੱਕ ਜਾਣੀ ਏ। ਤੂੰ ਕਹੇਗਾ ਮੈਂ ਇਹ ਜਵਾਨ ਆ, ਫਿਰ ਮਾਫੀ ਮੰਗਾਂਗਾ। ਅੱਲਾ ਦੀ ਕਸਮੇ ਜਵਾਨ ਵੀ ਕਬਰਾਂ ਚੋਂ ਵੜ ਗਏ, ਜਵਾਨ ਵੀ ਕਬਰਾਂ ਚੋਂ ਵੜ ਗਏ, ਪਹਿਲਵਾਨ ਵੀ ਕਬਰਾਂ ਚੋਂ ਵੜ ਗਏ। ਇਹ ਮੌਤ ਨੇ ਵੱਡਿਆਂ ਵੱਡਿਆਂ ਨੂੰ ਆਪਣਾ ਸ਼ਿਕਾਰ ਬਣਾ ਲਿੱਤਾ ਏ ਨਾ। ਅੱਲਾ ਕੋ ਅਕਬਰ ਅੱਲਾ। ਇੱਧਰ ਕਿਫਲ ਕਾਲ ਮਿਲਾਈ ਬੈਠਾ ਏ, ਅੱਲਾ ਕੋਲੋਂ ਮਾਫੀਆਂ ਮੰਗਦਾ ਪਿਆ ਏ ਨਾ। ਅੱਲਾ ਕੋ ਅਕਬਰ ਅੱਲਾ। ਮਾਫੀਆਂ ਮੰਗਦਿਆਂ ਮੰਗਦਿਆਂ ਇਹਦੀ ਜਾਨ ਨਿਕਲ ਗਈ, ਇਹ ਫੌਤ ਹੋ ਗਿਆ। ਇਧਰੋਂ ਦਿਨ ਚੜ ਪਿਆ, ਲੋਕੀ ਤਾਨੇ ਮਾਰਦੇ ਪਏ ਨੇ, ਲੋਕਾਂ ਨੂੰ ਪਤਾ ਲੱਗਾ ਨਾ ਕਿਫਲ ਫੌਤ ਹੋ ਗਿਆ, ਲੋਕੀ ਤਾਨੇ ਮਾਰਦੇ ਪਏ ਨੇ। ਅੱਲਾ ਨੇ ਮਾਫ ਕੋਈ ਨਹੀਂ ਕਰਨਾ ਨਾ, ਇਹਦੇ ਵਾਸਤੇ ਮੁਆਫੀਆਂ ਕੋਈ ਨਹੀਂ। ਓਏ ਦੋਸਤਾ ਤਾਨੇ ਨਾ ਮਾਰਿਆ ਕਰ, ਉਹ ਲੋਕਾਂ ਦੇ ਅਮਾਲ ਨੂੰ ਨਹੀਂ ਵੇਖਦਾ, ਉਹ ਤਾਂ ਲੋਕਾਂ ਦੀਆਂ ਅਦਾਵਾਂ ਨੂੰ ਵੇਖਦਾ, ਜਿਹੜੀ ਅਦਾ ਉਹਨੂੰ ਪਸੰਦ ਆ ਜਾਏ ਜ਼ਿੰਦਗੀ ਦੇ ਸਾਰੇ ਗੁਨਾਹ ਹੀ ਮਾਫ ਕਰ ਦਿੰਦਾ ਏ। ਅਮਾਲ ਨੂੰ ਰੱਬ ਨਹੀਂ ਵੇਖਦਾ। ਨਮਾਜ਼ ਬਹੁਤ ਜ਼ਰੂਰੀ ਹੈ, ਨਮਾਜ਼ ਤੋਂ ਬਗੈਰ ਛੁਟਕਾਰਾ ਨਹੀਂ। ਪਰ ਅੱਲਾ ਪਾਕ ਲੋਕਾਂ ਦੇ ਅਮਾਲ ਨੂੰ ਵੇਖਦਾ, ਉਹਨੂੰ ਕਿਹੜੀ ਅਦਾ ਪਸੰਦ ਆ ਗਈ? ਜਾਣਦੇ ਹੋ ਨਾ ਮੇਰੇ ਨਬੀ ਫਰਮਾਉਂਦੇ ਨੇ ਕੰਜਰੀ ਨੱਚ ਕੇ ਜਾ ਰਹੀ ਸੀ, ਸਹੀ ਬੁਖਾਰੀ ਦੀ ਰਵਾਇਤ, ਆਪ ਫਰਮਾਉਂਦੇ ਨੇ ਨੱਚ ਕੇ ਜਾ ਰਹੀ ਸੀ। ਇਹਨੇ ਵੇਖਿਆ ਨਾ ਇੱਕ ਕੂਵੇਂ ਦੇ ਕਿਨਾਰੇ ਤਿੱਸਾ ਕੁੱਤਾ ਮਰਦਾ ਪਿਆ, ਤਿੱਸਾ ਕੁੱਤਾ ਮਰਦਾ ਪਿਆ। ਆਪ ਫਰਮਾਉਂਦੇ ਨੇ ਇਹਨੂੰ ਤਰਸ ਆ ਗਿਆ, ਇਹਨੇ ਆਪਣੇ ਨਾ ਦੁਪੱਟੇ ਦੀ ਲੱਜ ਬਣਾਈ, ਆਪਣੀ ਜੁੱਤੀ ਦਾ ਡੋਲ ਬਣਾਇਆ, ਇਹਨੇ ਜਨਾਬ ਨਾ ਕੂਵੇਂ ਚੋਂ ਲਟਕਾ ਕੇ ਪਾਣੀ ਕੱਢ ਕੇ ਇਸ ਤਿੱਸੇ ਕੁੱਤੇ ਦੇ ਮੂੰਹ ਨੂੰ ਲਾ ਦਿੱਤਾ, ਇਹਨੂੰ ਪਾਣੀ ਪਿਲਾ ਦਿੱਤਾ। ਅਸਮਾਨ ਵਾਲਾ ਇੰਨਾ ਰਾਜ਼ੀ ਹੋਇਆ, ਅੱਲਾ ਨੇ ਜ਼ਿੰਦਗੀ ਦੇ ਗੁਨਾਹ ਮਾਫ ਕਰਕੇ ਤੇ ਜੰਨਤ ਦੇ ਦਾਖਲੇ ਨਸੀਬ ਫਰਮਾ ਦਿੱਤੇ। ਪਰ ਮੇਰੇ ਨਬੀ ਨੇ ਵੇਖ ਕੇ ਆਏ, ਆਪ ਫਰਮਾਉਂਦੇ ਨੇ ਮੈਂ ਉਹਨੂੰ ਜੰਨਤ ਚੋਂ ਟਹਿਲਦੀ ਨੂੰ ਵੇਖਿਆ। ਦੁਆ ਕਰੋ ਅੱਲਾ ਸਾਨੂੰ ਵੀ ਮਾਫ ਕਰਕੇ ਜੰਨਤ ਦੇ ਦਾਖਲੇ ਨਸੀਬ ਫਰਮਾਏ। ਓਏ ਦੋਸਤੋ ਮੈਂ ਕਿਆ ਕਰਨਾ ਵਾ, ਉਹਨੂੰ ਤੇਰੀਆਂ ਇਬਾਦਤਾਂ ਦੀ ਲੋੜ ਕੋਈ ਨਹੀਂ,
ਉਹਨੂੰ ਤੇਰੀਆਂ ਤਹਾਜਤਾਂ ਦੀ ਲੋੜ ਕੋਈ ਨਹੀਂ, ਉਹ ਤਾਂ ਦਾਵਾਂ ਪਸੰਦ ਕਰਦਾ। ਇੱਕ ਹੋਰ ਜਾੜਿਆ ਇਹਨਾਂ, ਇਹਨੇ ਵੇਖਿਆ ਨਾ ਸ਼ਾਖਾਂ ਰਸਤੇ ਤੇ ਆ ਰਹੀਆਂ ਨੇ, ਇਹਨੇ ਕਿਹਾ ਅੱਜ ਤਾਂ ਸਮਾਨ ਕੋਈ ਨਹੀਂ, ਅਗਲੀ ਵਾਰੀ ਲੰਘਾ ਤੇ ਸ਼ਾਖਾਂ ਕੱਟ ਦੇਵਾਂਗਾ। ਨਬੀ ਪਾਕ ਫਰਮਾਉਂਦੇ ਨੇ ਇਹਨੂੰ ਮੌਕਾ ਨਾ ਮਿਲਿਆ, ਨਾ ਇਹਨੂੰ ਮੌਕਾ ਨਾ ਮਿਲਿਆ, ਸ਼ਾਖਾਂ ਕੱਟਣ ਦਾ ਵੀ ਮੌਕਾ ਨਾ ਮਿਲਿਆ, ਇਹ ਫੌਤ ਹੋ ਗਿਆ। ਇਹਦੀ ਨੀਅਤ ਦੀ ਵਜ੍ਹਾ ਕਰਕੇ ਅੱਲਾ ਨੇ ਮੁਆਫ ਕਰਕੇ ਤੇ ਜੰਨਤ ਦੇ ਦਾਖਲੇ ਨਸੀਬ ਕਰ ਦਿੱਤੇ। ਇਧਰ ਕਿਫਲ ਨੇ ਸਾਰੀ ਰਾਤ ਰੋਣਾ ਰੋਇਆ, ਕਹਿੰਦਾ ਯਾ ਅੱਲਾ ਮੈਨੂੰ ਮਾਫ਼ ਕਰ ਦੇ। ਅਰੇ ਇਹਨੇ ਕਿਵੇਂ ਰੋਣਾ ਰੋਇਆ ਹੋਏਗਾ, ਐਖੋ ਜੀ ਟਾ ਮਾਰੀ, ਅੱਲਾ ਦਾ ਅਰਸ਼ ਹਿਲਾ ਕੇ ਰੱਖ ਦਿੱਤਾ, ਫੌਤ ਹੋ ਗਿਆ। ਦਿਨ ਚੜਿਆ, ਲੋਕੀ ਬੋਲੀਆਂ ਮਾਰ ਰਹੇ ਨੇ ਇਹਨੇ ਮਾਫ਼ ਕੋਈ ਨਹੀਂ ਹੋਣਾ, ਇਹਨੇ ਸਾਰੇ ਜੱਗ ਨੂੰ ਪਰੇਸ਼ਾਨ ਕੀਤਾ ਸੀ, ਸਾਰੀ ਦੁਨੀਆ ਦੇ ਤੋਂ ਦੁਖੀ ਸੀ, ਇਹਦੀ ਬਖਸ਼ਿਸ਼ ਕੋਈ ਨਹੀਂ ਹੋਣੀ। ਅੱਲਾ ਫਰਮਾਉਂਦੇ ਨੇ ਤੁਸੀਂ ਐਵੇਂ ਤਾਨੇ ਮਾਰਦੇ ਪੈ ਜੇ, ਰਾਤੀ ਉਹਨੇ ਮੇਰੇ ਸਾਹਮਣੇ ਐਖੋ ਜਾਂ ਰੋਣ ਰੋਇਆ ਹੈ। ਇਨ ਅੱਲਾਹ ਕਦ ਗਫਰਾ ਲਿਲ ਕਿਫਲ, ਓਏ ਦੁਨੀਆ ਜਾਣਦੇ ਹੋ ਲੋਗੋ, ਮੈਂ ਰਾਤੀ ਇਹਦੇ ਰੋਣ ਦੀ ਵਜ੍ਹਾ ਕਰਕੇ, ਮੈਥੋਂ ਡਰਨ ਦੀ ਵਜ੍ਹਾ ਕਰਕੇ ਜ਼ਿੰਦਗੀ ਦੇ ਸਾਰੇ ਗੁਨਾਹ ਹੀ ਮੁਆਫ਼ ਫਰਮਾ ਦਿੱਤੇ ਨੇ। ਦੁਆ ਕਰੋ ਅੱਲਾ ਸਾਨੂੰ ਵੀ ਡਰਨ ਦੀ ਤੌਫੀਕ ਅਤਾ ਫਰਮਾਏ। ਇੱਕ ਹੋਰ ਡਰਿਆ ਮੇਰੇ ਨਬੀ ਸਹੀ ਬੁਖਾਰੀ ਦੀ ਰਵਾਇਤ ਤੇ, ਅੱਲਾ ਦੇ ਪਾਕ ਪੈਗੰਬਰ ਜਨਾਬ ਮੁਹੰਮਦ ਰਸੂਲੁੱਲਾ, ਕੁਝ ਥੱਕ ਤਾਂ ਨਹੀਂ ਗਿਆ ਜੇ, ਇਨਸ਼ਾਅੱਲਾ ਸੁਣਦੇ ਪੈ ਜੇ ਨਾ, ਅੱਲਾ ਪਾਕ ਤੁਹਾਡੀ ਮੁਹੱਬਤ ਕਬੂਲ ਫਰਮਾਏ। ਮੇਰੇ ਚਾਚੇ ਸਦੀਕ ਨੇ ਕਿਹਾ ਸੀ ਕਿ ਸਵਾ ਘੰਟਾ ਡੇਢ ਘੰਟਾ ਲਾਉਣਾ, ਪਰ ਮੈਨੂੰ ਨਹੀਂ ਪਤਾ ਕਿੰਨਾ ਕੁ ਟਾਈਮ ਹੋ ਗਿਆ। ਅੱਲਾ ਪਾਕ ਤੁਹਾਡੀ ਮੁਹੱਬਤ ਕਬੂਲ ਫਰਮਾਏ, ਅੱਲਾ ਤੁਹਾਡੇ ਇਸ ਪਿੰਡ ਨੂੰ ਆਬਾਦ ਰੱਖੇ, ਸ਼ਾਦਾਬ ਰੱਖੇ। ਅੱਲਾ ਮੇਰੇ ਵੀਰਾਂ ਦਾ ਚੱਲ ਕੇ ਆਉਣਾ ਕਬੂਲੋ ਮਨਜ਼ੂਰ ਫਰਮਾਏ, ਅੱਲਾ ਇਸ ਮਸਜਿਦ ਨੂੰ ਕਿਆਮਤ ਤੱਕ ਲਈ ਆਬਾਦ ਫਰਮਾਏ। ਆਪ ਅਲੀ ਸਲਾਮ ਨੇ ਇੱਕ ਦਿਨ ਫਿਰ ਬੈਠੇ, ਅੱਲਾ ਦੇ ਬਾਗ ਪੈਗੰਬਰ ਫਰਮਾਉਂਦੇ ਨੇ ਐ ਮੇਰੇ ਸਿਆਬਾ, ਸਿਆਬਾ ਕਹਿੰਦੇ ਨੇ ਸੋਹਣਿਆ ਜੀ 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 ਹੁਕਮ ਕਰੋ ਨਾ। ਆਪ ਫਰਮਾਉਂਦੇ ਨੇ ਪਹਿਲੇ ਵਕਤਾਂ ਦੀ ਗੱਲ ਨੇ, ਇੱਕ ਬੰਦਾ ਫੌਤ ਹੋਣ ਲੱਗਾ, ਇਹਨੇ ਆਪਣੇ ਪੁੱਤਰ ਬੁਲਾ ਲਿੱਤੇ ਨਾ, ਜਿਵੇਂ ਕੋਈ ਬੰਦਾ ਟੁਰਨ ਲੱਗੇ ਫੌਤ ਹੋਣ ਲੱਗੇ, ਇਹਦੀ ਬਰਾਦਰੀ ਬੈਠੀ ਹੁੰਦੀ ਹੈ। ਨਬੀ ਪਾਕ ਫਰਮਾਉਂਦੇ ਨੇ ਇਹਨੇ ਵੀ ਆਪਣੀ ਬਰਾਦਰੀ ਬੁਲਾ ਲਈ ਨਾ, ਬਰਾਦਰੀ ਬੈਠੀ ਹੋਈ ਹੈ, ਪੁੱਤਰ ਬੈਠੇ ਹੋਏ ਨੇ, ਜਿਵੇਂ ਅੱਜ ਦਾ ਬਾਬਾ ਆਪਣੇ ਪੁੱਤਰਾਂ ਨੂੰ ਕਹਿੰਦਾ ਪੁੱਤਰੋ ਹੁਣੇ ਹੀ ਗੁੱਠੇ ਲਗਵਾ ਲਵੋ ਨਾ, ਮਾਤਾ ਧੀਆਂ ਨੂੰ ਹੱਕ ਦੇਣਾ ਪੈ ਜਾ। ਇਹ ਵੀ ਜਨਾਬ ਇਹਨੇ ਵੀ ਇਕੱਠਿਆ ਕੀਤਾ, ਪਰ ਇਹਦਾ ਮੁਤਾਲਬਾ ਔਰ, ਅੱਜ ਦੇ ਮੁਸਲਮਾਨ ਦਾ ਮੁਤਾਲਬਾ ਔਰ। ਆ ਗੌਰ ਕਰੀ ਨਾ, ਇਹ ਕਹਿੰਦਾ ਪੁੱਤਰੋ ਮੈਂ ਸਾਰੀ ਜ਼ਿੰਦਗੀ ਤੇ ਪਾਪ ਕਰਦਾ ਰਿਹਾ ਨਾ, ਸਾਰੀ ਜ਼ਿੰਦਗੀ ਅੱਲਾ ਦੀਆਂ ਨਾ ਫੁਰਮਾਨੀਆਂ ਕਰਦਾ ਰਿਹਾ, ਅੱਜ ਪੁੱਤਰਾ ਮੈਨੂੰ ਇੰਝ ਲੱਗਦਾ ਪਿਆ ਜਿਵੇਂ ਮੌਤ ਕਰੀਬ ਆ ਗਈ ਏ, ਮੌਤ ਸਿਰ ਤੇ ਖੜੀ ਹੋਈ ਏ। ਐ ਮੇਰੇ ਪੁੱਤਰੋ ਜਦੋਂ ਮੈਂ ਮਰ ਜਾਵਾਂ ਮੇਰੀ ਲਾਸ਼ ਨੂੰ ਦਫ਼ਨ ਨਹੀਂ ਕਰਨਾ ਨਾ। ਅੱਬਾ ਜੀ ਕੀ ਕਰਨਾ, ਕਹਿੰਦੇ ਨੇ ਪੁੱਤਰੋ ਮੇਰੀ ਲਾਸ਼ ਨੂੰ ਸਾੜ ਕੇ ਸੁਆ ਕਰਦੇ ਆ ਜੇ। ਅੱਬਾ ਜੀ ਸੁਆ ਦਾ ਕੀ ਕਰਨਾ, ਕਹਿੰਦਾ ਸਵਾਵਾਂ ਨੂੰ ਦਰਿਆਵਾਂ ਚੋਂ ਬਹਾ ਦਿਆ ਜੇ, ਪਹਾੜਾਂ ਤੇ ਫੈਲਾ ਦਿਆ ਜੇ, ਫਸਾਵਾਂ ਚੋਂ ਉਡਾ ਦਿਆ ਜੇ। ਅੱਲਾ ਕੋ ਅਕਬਰ ਅੱਲਾ, ਮੇਰੇ ਨਬੀ ਫਰਮਾਉਂਦੇ ਨੇ ਇਹ ਬੰਦਾ ਫੌਤ ਹੋ ਗਿਆ ਨਾ, ਇਹਦੇ ਪੁੱਤਰਾਂ ਨੇ ਇਹ ਸਾਰਾ ਕੰਮ ਕੀਤਾ ਨਾ, ਜਦੋਂ ਪੁੱਤਰ ਕਰਕੇ ਫਾਰਗ ਹੋਏ ਨਾ, ਅੱਲਾ ਪਾਕ ਨੇ ਇਨਮਾ ਅਮਰੂਹੂ ਇਜ਼ਾ ਅਰਾਦਾ ਸ਼ਈਅਨ ਅਨ ਯਕੂਲਾ ਲਹੂ ਕੁਨ ਫਯਕੂਨ, ਉਹਦੇ ਅੱਗੇ ਕੀ ਮੁਸ਼ਕਲਾਂ ਨੇ, ਅੱਲਾ ਨੇ ਕੁਨ ਕਿਹਾ ਤੇ ਰਾਹ ਕੱਟੀ ਹੋਈ ਤੇ ਬੰਦਾ ਦੁਬਾਰਾ ਬਣ ਗਿਆ। ਅੱਲਾ ਬਣਾ ਸਕਦਾ ਹੈ ਨਾ, ਅੱਲਾ ਬੰਦੇ ਦੁਬਾਰਾ ਬਣਾ ਸਕਦਾ ਹੈ ਨਾ। ਅੱਲਾ ਫਰਮਾਉਂਦੇ ਨੇ ਕਿਹੋ ਜਿਹਾ ਬੰਦਾ ਮੇਰੇ 'ਤੇ ਤਾਜਬ ਕਰਦਾ, ਕਹਿੰਦਾ ਜਦੋਂ ਅੱਡੀਆਂ ਮੁਸੀਦਾਂ ਹੋ ਜਾਣਗੀਆਂ ਕੌਣ ਜ਼ਿੰਦਾ ਕਰੇਗਾ। ਅੱਲਾ ਕਹਿੰਦੇ ਨੇ ਮੈਂ ਹੀ ਅੱਡੀਆਂ ਤੋਂ ਜਿਵੇਂ ਮੈਂ ਪਹਿਲੀ ਵਾਰੀ ਬਣਾ ਸਕਦਾ ਤਾਂ ਦੂਸਰੀ ਵਾਰੀ ਤਾਂ ਬਣਾਓ ਨਾ, ਮੇਰੇ ਵਾਸਤੇ ਆਸਾਨ ਹੈ। ਆਹ ਗੌਰ ਕਰਿਆ ਜੇ ਗੌਰ, ਉਹ ਬੜੀਆਂ ਕੁਦਰਤਾਂ ਵਾਲਾ ਰੱਬ, ਕਿਹੜੀਆਂ ਕੁਦਰਤਾਂ ਵਾਲਾ, ਹਰ ਚੀਜ਼ ਤੇ ਕਾਦਰ ਕਦੀਰ ਗਾ ਤੂੰ, ਹਰ ਚੀਜ਼ ਤੇ ਕਾਦਰ ਕਦੀਰ ਗਾ ਤੂੰ, ਓ ਜੋ ਚਾਵੇਂ ਸੋ ਕਰਕੇ ਵਖਾ ਦੇਣਾ ਏ, ਓ ਪਾਣੀ ਉੱਤੇ ਜ਼ਮੀਨ ਕਲਾਰ ਦੇਣਾ ਏ, ਓ ਥੰਮਾ ਬਾਜ ਅਸਮਾਨ ਟਿਕਾ ਦੇਣਾ ਏ, ਓ ਕਰਨ ਲਈ ਆਰਾਮ ਤੂੰ ਬੰਦਿਆਂ ਦੇ, ਓ ਦਿਨ ਖਤਮ ਕਰਕੇ ਰਾਤ ਪਾ ਦੇਣਾ ਏ, ਇਸੇ ਤਰ੍ਹਾਂ ਜ਼ਰੂਰਤ ਦੇ ਤਹਿਤ ਮੁੜ ਕੇ ਤੂੰ ਰਾਤ ਦੇ ਵਿੱਚੋਂ ਦਿਨ ਚੜਾ ਦੇਣਾ ਏ, ਓਏ ਦੇ ਕੇ ਪਰਦੇ ਨੂੰ ਤਾਰ
ਤਾਜ ਪੈਗੰਬਰੀ ਦਾ ਓਏ ਤਖਤੇ ਮਿਸਰ ਦੇ ਉੱਪਰ ਬਿਠਾ ਦੇਣਾ ਏ ਓਏ ਹੋਵੇ ਉਹ ਜੋ ਤੈਨੂੰ ਮਨਜ਼ੂਰ ਹੋਵੇ ਓਏ ਤਗੜੇ ਮਾੜਿਆਂ ਕੋਲੋਂ ਮਰਵਾ ਦੇਣਾ ਏ ਅਬਰਾ ਕਾਫਰ ਜੇ ਕਾਬੇ ਨੂੰ ਡਾਣ ਆਵੇ ਓਏ ਅਬਰਾ ਕਾਫਰ ਜੇ ਕਾਬੇ ਨੂੰ ਡਾਣ ਆਵੇ ਅਬਾ ਬੀਲਾ ਨੂੰ ਹੁਕਮ ਸੁਣਾ ਦੇਣਾ ਏ ਉਹ ਚੁੰਝਾਂ ਚੋਂ ਕੈਂਕਰ ਘੇਰਦੇ ਨੇ ਤੂੰ ਉਹਨਾਂ ਦੇ ਬੰਬ ਬਣਾ ਦੇਣਾ ਏ ਓਏ ਬੀਬੀ ਮਰੀਅਮ ਤੇ ਜਦੋਂ ਇਲਜ਼ਾਮ ਲੱਗੇ ਈਸਾ ਨਬੀ ਨੂੰ ਬੋਲਣ ਸਿਖਾ ਦੇਣਾ ਏ ਓਏ ਬੱਚੇ ਜੰਮਦੇ ਕਦੀ ਨਹੀਂ ਬੋਲਦੇ ਨੇ ਤੂੰ ਜਾਵੇਂ ਤੇ ਜੰਮਦੇ ਬੁਲਾ ਦੇਣਾ ਏ ਓਏ ਕਿਤੇ ਕੁੜੀ ਦਾ ਚਾ ਕੋਈ ਰੱਖਦਾ ਤੂੰ ਮੁੰਡਿਆਂ ਦੀ ਮੇੜ ਪਾ ਦੇਣਾ ਏ ਓਏ ਕਿਤੇ ਲੜਕੇ ਦੀ ਖੁਆਇਸ਼ ਕੋਈ ਰੱਖਦਾ ਤੂੰ ਕੁੜੀਆਂ ਹੀ ਕੁੜੀਆਂ ਆਤਾ ਦੇਣਾ ਏ ਓਏ ਕਿਤੇ ਮਾਲ ਦੌਲਤ ਕਿਤੇ ਪੁੱਤ ਦੀਆਂ ਨਾਲੇ ਮਾਲ ਦੌਲਤ ਫਜ਼ਲ ਰਹਿਮਤ ਦੇ ਮੀਂਹ ਤੂੰ ਪਾ ਦੇਣਾ ਏ ਓਏ ਕਿਤੇ ਪੁੱਤ ਨਾ ਦੀ ਨਾ ਮਾਲ ਦੌਲਤ ਓਏ ਸਾਰੀ ਉਮਰ ਹੀ ਐਦਾਂ ਲੰਘਾ ਦੇਣਾ ਏ ਜੋ ਚਾਵੇ ਕਰ ਸਕਦਾ ਨਬੀ ਪਾਕ ਫਰਮਾਉਂਦੇ ਨੇ ਅੱਲਾ ਨੇ ਗੁਣ ਕੇ ਆਣਾ ਰਾਗ ਕੱਚੀ ਹੋ ਗਈ ਬੰਦਾ ਦੁਬਾਰਾ ਬਣ ਗਿਆ ਤੇ ਅਸਮਾਨ ਦਾ ਰੱਬ ਕਹਿੰਦਾ ਲੀਮਾ ਫਾਲਤਾ ਹਾਦਾ ਯਾਬਦੀ ਐ ਮੇਰੇ ਬੰਦੇ ਕਿਉਂ ਇਹ ਕੰਮ ਕੀਤਾ ਈ ਵਜ੍ਹਾ ਕੀ ਬਣ ਗਈ ਲੋੜ ਕਾਹਦੀ ਪੈ ਗਈ ਜ਼ਰੂਰਤਾਂ ਕਾਹਦੀਆਂ ਬਣ ਗਈਆਂ ਇਹ ਕੰਮ ਕਰਨ ਦੀਆਂ ਇਹ ਕਹਿੰਦਾ ਅੱਲਾ ਸੋਹਣਿਆ ਮਿਨ ਹਸ਼ੀਆ ਤੀ ਕਾ ਯਾ ਰੱਬੀ ਅੱਲਾ ਸੋਹਣਿਆ ਤੈਨੂੰ ਪਤਾ ਏ ਆਖਰੀ ਵੇਲੇ ਤੇਰਾ ਡਰ ਪਿਆ ਹੁੰਦਾ ਸੀ ਆਖਰੀ ਵੇਲੇ ਡਰਨਾ ਰਿਹਾ ਸੀ ਅੱਲਾ ਦੇ ਸਾਹਮਣੇ ਜਾਵਾਂਗਾ ਤੇ ਪਾਪ ਲੈ ਕੇ ਜਾਵਾਂਗਾ ਅੱਲਾ ਦੇ ਸਾਹਮਣੇ ਜਾਵਾਂਗਾ ਆ ਗੁਨਾਹਾਂ ਦੀਆਂ ਢੇਰੀਆਂ ਲੈ ਕੇ ਜਾਵਾਂਗਾ ਦੇਖੀ ਤਾਂ ਕੀਤੀ ਕੋਈ ਨਹੀਂ ਚੱਜ ਤਾਂ ਕੰਮ ਤਾਂ ਕੀਤਾ ਕੋਈ ਨਹੀਂ ਅੱਲਾ ਭਰਵਾਂਦੇ ਨੇ ਐ ਮੇਰੇ ਬੰਦੇ ਆਖਰੀ ਵੇਲੇ ਡਰ ਗਿਆ ਸੈਂ ਕੱਦ ਫਰ ਤੋਂ ਲਾਗਾ ਐ ਮੇਰੇ ਬੰਦੇ ਤੂੰ ਡਰ ਗਿਆ ਸੈਂ ਜਾ ਮੈਂ ਤੈਨੂੰ ਮਾਫ਼ ਕਰ ਦਿੱਤਾ ਏ ਓਏ ਮੌਲਾ ਬੜਾ ਗਫੂਰ ਰਹੀਮ ਗੈ ਤੂੰ ਓਏ ਮੌਲਾ ਬੜਾ ਗਫੂਰ ਰਹੀਮ ਗੈ ਤੂੰ ਓਏ ਰਹਿਮ ਕਰਦਿਆਂ ਤੂੰ ਨਹੀਂ ਥੱਕਣਾ ਏ ਗੁਨਾਹ ਕਰਦੇ ਅਸਾਂ ਭਾਵੇਂ ਅੱਕ ਜਾਈਏ ਓਏ ਮਾਫ਼ ਕਰਦਿਆਂ ਤੂੰ ਨਹੀਂ ਅੱਕਣਾ ਏ ਓਏ ਨਾਫਰਮਾਨੀਆਂ ਤੇਰੀਆਂ ਸਾਂ ਕਰਦੇ ਓਏ ਨਾਫਰਮਾਨੀਆਂ ਤੇਰੀਆਂ ਸਾਂ ਕਰਦੇ ਪਰ ਤੂੰ ਰਹਿਮਤ ਦੀ ਨਜ਼ਰ ਨਾਲ ਤੱਕ ਨਾ ਏ ਓਏ ਉਮਤ ਸਮਝ ਮਹਿਬੂਬ ਦੀ ਕਰੇ ਉਲਫਤ ਉਮਤ ਸਮਝ ਮਹਿਬੂਬ ਦੀ ਕਰੇ ਉਲਫਤ ਵਰਨਾ ਜੋ ਚਾਵੇਂ ਤੂੰ ਕਰ ਸਕਦਾ ਏ ਦੁਆ ਕਰੋ ਅੱਲਾ ਸਾਨੂੰ ਆਪਦੀ ਜ਼ਾਤ ਕੋਲ ਡਰਨ ਦੀ ਤੌਫੀਕ ਅਤਾ ਫਰਮਾਏ ਦੋ ਬਾਤਾਂ ਆਪਣੀ ਜ਼ਿੰਦਗੀ 'ਚ ਸ਼ਾਮਿਲ ਕਰ ਲਓ ਲਉ ਅੰਨਾ ਅਹਲਲ ਕੁਰਾ ਆਮਨੂ ਵਤਕਉ ਲਫਤਹਨਾ ਅਲੈਹਿਮ ਬਰਕਾਤ ਮਿਨ ਸਮਾਈ ਵਲ ਅਰਜ਼ ਅੱਲਾ ਫਰਮਾਉਂਦੇ ਨੇ ਬਹੁਤੇ ਲੋੜਾਂ ਚੋੜਾਂ ਕੋਈ ਨਹੀਂ ਬਹੁਤੀਆਂ ਜਨਾਬ ਤਜਤਾਂ ਪੜ੍ਹਨ ਦੀਆਂ ਲੋੜਾਂ ਨਹੀਂ ਫਰਜ਼ੀ ਤੋਂ ਤਾਂ ਛੂਟ ਨਹੀਂ ਨਾ ਹੋ ਸਕਦੀ ਨਾ ਫਰਜ਼ੀ ਨਮਾਜ਼ ਤੋਂ ਨਾ ਫਰਜ਼ੀ ਜ਼ਕਾਤ ਤੋਂ ਨਾ ਫਰਜ਼ੀ ਰੋਜ਼ਿਆਂ ਤੋਂ ਨਾ ਫਰਜ਼ੀ ਹੱਜ ਤੋਂ ਫਰਜ਼ੀ ਤੋਂ ਇਲਾਵਾ ਦੀ ਬਾਤ ਕਰ ਰਿਹਾ ਅੱਲਾ ਫਰਮਾਉਂਦੇ ਨੇ ਬਹੁਤੀਆਂ ਨਫਲੀ ਬਾਤਾਂ ਕਰਨ ਦੀ ਲੋੜ ਨਹੀਂ ਸਿਰਫ ਦੋ ਕੰਮ ਕਰ ਲਓ ਆਮਾ ਨੂੰ ਵੱਤਾ ਕਹੋ ਮੈਥੋਂ ਮੇਰੇ 'ਤੇ ਈਮਾਨ ਲੈ ਕੇ ਆ ਜਾਓ ਮੈਥੋਂ ਡਰਨ ਵਾਲੇ ਬਣ ਜਾਓ ਇਹ ਦੋ ਤਾਂ ਕੰਮ ਤੁਸੀਂ ਕਰ ਲਓ ਸਾਰਾ ਜਹਾਨ ਤੁਹਾਡੇ ਪੈਰਾਂ 'ਚੋਂ ਨਾ ਪਾ ਦਿੱਤਾ ਅਤੇ ਮੈਨੂੰ ਅਸਮਾਨ ਦਾ ਰੱਬ ਕਿਹਨੇ ਕਹਿਣਾ ਅੱਲਾ ਇਹ ਦੋ ਕੰਮ ਕਰਨ ਦੀ ਤੌਫੀਕ ਅਤਾ ਫਰਮਾਏ ਦੋਸਤੋ ਆਪਣੇ ਦਿਲ ਦੇ ਅੰਦਰ ਈਮਾਨ ਪੈਦਾ ਕਰੋ ਦਿਲ ਸਾਫ਼ ਹੋਏਗਾ ਈਮਾਨ ਨਾਲ ਭਰਿਆ ਹੋਏਗਾ ਬਾਤ ਬਣੇਗੀ ਬਾਬਾ ਜੀ ਅਬਦੁਲ ਰਸ਼ੀਦ ਮੁਜਾਹਦਾਬਾਦੀ ਹਾਫਿਜ਼ਾਹੁਲਾਹੁ ਤਾਲਾ ਦੁਆ ਕਰੋ ਅੱਲਾ ਮੇਰੇ ਸ਼ੇਖ ਦੀ ਉਮਰ 'ਚੋਂ ਬਰਕਤ ਨਾਦਲ ਫਰਮਾਏ ਕਿਆ ਕਰਦੇ ਨੇ ਪੁੱਤਰ ਅਗਰ ਨਾ ਭਾਂਡਾ ਸਾਫ਼ ਹੋਵੇ ਅਤੇ ਉਹਦੇ 'ਚੋਂ ਦੁੱਧ ਪਾਇਆ ਜਾਏ ਤਾਂ ਦੁੱਧ ਜੰਮ ਜਾਂਦਾ ਹੈ ਕਹਿੰਦੇ ਜੰਮ ਜਾਂਦਾ ਹੈ ਨਾ ਭਾਂਡਾ ਸਾਫ਼ ਹੋਵੇ ਦੁੱਧ ਪਾਇਆ ਜਾਵੇ ਅਤੇ ਦੁੱਧ ਜੰਮ ਜਾਂਦਾ ਏ ਅਗਰ ਭਾਂਡਾ ਗੰਦਾ ਹੋਵੇ ਨਾ ਗੰਦਾ ਭਾਂਡਾ ਹੋਵੇ ਅਤੇ ਭਾਵੇਂ 5 ਲੱਖ ਦੀ ਮੱਝ ਲੈ ਆਵੋ ਉਹਦਾ ਦੁੱਧ ਚੋਕ ਕੇ ਵੀ ਉਸ ਭਾਂਡੇ 'ਚੋਂ ਪਾਓਗੇ ਅਤੇ ਦੁੱਧ ਨੇ ਜੰਮਣਾ ਨਹੀਂ ਜੰਮਣਾ ਦਿਲ ਸਾਫ਼ ਹੋਏਗਾ ਇਮਾਨ ਠਹਿਰ ਜਾਏਗਾ ਅਗਰ ਦਿਲ ਸਾਫ਼ ਨਹੀਂ
तू भावे जिडा मर्जी मेहनत कर ला, चाहे बैतुल्ला दे तवाफ ही करके आ जा, अल्लाह की कसम तेरे दिल चो ईमान नहीं ठहरना ही कोई नहीं। ईमान ठहरेगा कतां जे तेरा दिल सही होएगा। और मेरे नबी ने फरमाया कि इंसान के जिसम के अंदर एक टुकड़ा है, अगर वो सही तो सारा बंदा सही। आप फरमाते ने सियाबा वो बंदे का दिल है, अगर दिल ठीक हो जाए तो अल्लाह सारे बंदे नूं ठीक बना देंदे। दुआ करो अल्लाह साढ़े दिलों को ठीक फरमा दे, अल्लाह सानू आपके कोल डरन वाला बना दे, अल्लाह साढ़े दिलों को ईमान की रोशनी नाल मुनव्वर फरमाए। जिंदगी रही तो फिर बातें होणगियां। अल्लाह मेरा तुहाडा भला फरमाए। अल्लाह अगे दुआ है अज की मजलिस अपनी बारगाह के अंदर कबूलो मंजूर फरमाए। मेरे चाचू सदीक के बेटे की उम्र चो बरकत नाज़िल फरमाए। अल्लाह हर किस्म की परेशानी को महफूज फरमाए। अज की जी तकरीर है या उलामा दी तकरीर कलीम सिटी सेंटर बूंगा बलोचा अल बदर तो मिल सकदियां ने, और तमाम साथी इस नेकी दे काम चो हिस्सा इनू सुन के या जड़े ही उलामा दी तकरीर इन्हों के चैनल पर मौजूद ने सुन के कारी खैर चो हिस्सा पा के सवाब दरैन हासिल कर। अल्लाह मेरा तुहाडा भला फरमाए। व आखिर दावाना अलहम्दुलिल्लाह रब्बिल आलमीन। बीमारा वास्ते दुआ करो। अल्लाह अल्लाह जड़े बीमार ने सबनों तंदुरुस्तियां अता फरमाए। अलहम्दुलिल्लाह अलहम्दुलिल्लाह रब्बिल आलमीन व अकबतुल मुत्तकीन व सलातु व सलामु अला सय्यिदिल अंबियाई वल मुरसलीन। اللهم صل على محمد وعلى آل محمد كما صليت على إبراهيم وعلى آل إبراهيم إنك حميد مجيد. اللهم بارك على محمد وعلى آل محمد كما باركت على إبراهيم وعلى آل إبراهيم إنك حميد مجيد. ربنا آتنا في الدنيا حسنة وفي الآخرة حسنة وقنا عذاب النار. ربنا ظلمنا أنفسنا وإن لم تغفر لنا وترحمنا لنكونن من الخاسرين. اللہ سونے جنہیں بھی ٹر گئے نے سبنا نو معاف فرما. اللہ جنہیں بھی اس پنڈ چوں فوت ہو چکے نے سبنا نو معاف فرما. اللہ سونے بیمارا نو تندرستیاں عطا فرما. اللہ سونے گھراں چوں ہسپتالاں چوں جنہیں بھی بیمار نے تندرستیاں عطا فرما. اللہ سونے پریشاناں دیاں پریشانیاں دور فرما. اللہ مکروزاں دے قرضے دور فرما. اللہ سونے میرے چاچو صدیق نے اپنے بیٹے دی شادی دے موقع تے پروگرام رکھے ہیں. اللہ ان دی محنت قبول فرما. اللہ اس بچے دی زندگی چوں برکتاں نازل فرما. اللہ خوشیاں نال مالا مال فرما. اللہ حاسداں دے حسد کو محفوظ فرما. شریراں دے شر کو محفوظ فرما. اللہ جڑے تے بیٹھے نے سبنا دا بیٹھنا قبول فرما. اللہ سونے ہاں چھوٹیاں نے وی ہاتھ چکے نے. اللہ ਜਵਾਨਾਂ ਨੇ ਵੀ ਹੱਥ ਚੁੱਕੇ ਨੇ. ਚਿੱਠੀਆਂ ਵਾਲਿਆਂ ਬਾਬਿਆਂ ਨੇ ਵੀ ਹੱਥ ਚੁੱਕੇ ਨੇ. ਅੱਲਾ ਸੋਹਣਿਆ ਸਭਨਾਂ ਦੀਆਂ ਨੇਕ ਖਾਸ਼ਾਂ ਪੂਰੀਆਂ ਫਰਮਾਮ. ਅੱਲਾ ਮੇਰੇ ਬਜ਼ੁਰਗਾਂ ਦੀਆਂ ਨੇਕ ਖਾਸ਼ਾਂ ਪੂਰੀਆਂ ਫਰਮਾਮ. ਅੱਲਾ ਜਿੰਨੇ ਵੀ ਇੱਥੇ ਬੈਠੇ ਨੇ ਸਭਨਾਂ ਦੀਆਂ ਨੇਕ ਖਾਸ਼ਾਂ ਪੂਰੀਆਂ ਫਰਮਾਮ. ਅੱਲਾ ਸੋਹਣਿਆ ਤੂੰ ਸਾਡੇ ਸਾਰਿਆਂ 'ਤੇ ਰਾਜ਼ੀ ਹੋ ਜਾਮ. ਅੱਲਾ ਸਾਡੇ ਸਾਰਿਆਂ 'ਤੇ ਰਾਜ਼ੀ ਹੋ ਜਾਮ. ਅੱਲਾ ਸਾਡੇ ਐਬਾਂ ਵੱਲੇ ਨਾ ਵੇਖੀ, ਆਪਣੀ ਰਹਿਮਤ ਵੱਲੇ ਵੇਖੀ ਬੜੇ ਪਾਰ ਫਰਮਾ. اللہ اپنے محبوب دی امت رحم فرما. ربنا آتنا من لدنک رحمتا وہی لنا من امرنا رشدا. ربنا ہب لنا من ازواجنا وذریاتنا قرۃ اعین واجعلنا للمتقین اماما. اللہ سونے جنہاں کول بیٹیاں ہی بیٹیاں نے زندگی والے بیٹے عطا فرما. اللہ میرے ویرے رضوان کول بیٹیاں ہی بیٹیاں نے اللہ زندگی والے بیٹے عطا فرما. اللہ جڑے ایتھے بیٹھے نے جنہاں کول وی بیٹیاں نے بیٹے عطا فرما. اللہ جنہاں کول اولاد نہیں زندگی والی نیک تے صالح اولاد نصیب فرما. جنہاں نو دے دتے والے دین دی آنکھاں دی ٹھنڈک بنا. سبحان ربک رب العزت عما یصفون والسلام علی المرسلین والحمد للہ رب العالمین.